आखन जोर छुपे नहीं जोर, जोर ना मंगन देन न जोर। आखन जोर छुपे नहीं जोर, जोर ना मंगन देन न जोर। गल आ गई जोर दी। असल जोर का मतलब जो कोई भगती करता ना, भगती कहते ने भगती च शक्ति होंगी है। शक्ति तो होंगी है भगती जरूर, पर कहे जी शक्ति होंगी है, कहो जी शक्ति, कहो जी शक्ति नहीं होंगी भी कुदरत असी पलट दीए, कोई कोई कुदरत का कानून पलट दीए। महाशक्ति ना टकराने वाली शक्ति नहीं, सुप्रीम शक्ति है जी हुक्म दी, उहदे नाल टकराने वाली कोई शक्ति नहीं। प्रचार यह किया जाता है कि कुदरत नूं बदल देने वाली शक्ति पैदा होती, ये गलत है, बिल्कुल गलत। जिहदी भगती करनी है, राजे की चापलूसी करके तो अहलकारी मिली, राजे का विरोध जिद करोगे धरती ना मारूगा झाके, जिथों शक्ति लई आ विरोध जिद करोगे फिर शक्ति तुहाडे कोल रहूगी। ये बहुत बड़ा पॉइंट है, सारे धर्म इत्थों दिशाहीन हो, जिथों शक्ति मिली है वह विरोध किवें कर दोगे तुसी? परमेश्वर तो शक्ति लई आ, परमेश्वर का ही तुसी विरोध कर दो, शक्ति रह जू तुहाडे कोल। नाले कहने वो सर्वशक्तिमान है, सर्वशक्तिमान का ही विरोध करके फिर थोड़ा थोनों छड़ूगा, नरक च भेज दू। विरोध करके ही अगे नरक च गए सी, और भगती करके जे विरोध करोगे ना, जे तपो राज मिलूगा तो राजो नरक भी मिलूगा। नरक कहते मिलूगा, राजा हंकारी होंदा, राज का मतलब है हंकार, अपनी हुकूमत दूजियां नूं अपने थले रखना, यह तो हंकार है। पैरलल पैरलल हुकूमत है परमेश्वर दे राज। गुरबाणी कहती है भाणे च चलना, इस करके सिक्खी च राज का कंसैप्ट ही नहीं, हो ही नहीं सकता। सच्ची भगती च राज का कंसैप्ट कंसैप्ट हो ही नहीं सकता। हाँ झूठियां भगतियां यही कंसैप्ट है, तपो राज, और राज के सवाल होर कोई प्राप्ति होनी भी है नहीं। उन्हां भगतियां च राज तो सवा प्राप्ति कोई नहीं। ईसाई लै लो, मुसलमान लै लो, हिंदू लै लो, सब राज वालों गए हुए हैं जिहड़ियां भगतियां। बुद्ध मत लै लो, राज वालों गया है, कोई दुनिया की मत नहीं जिहड़ी राज वालों ना गई हो। माया जरा माया वालू जाऊ राज वाल चले जाऊ, माया होंगी होंगी जाती जाती माया राजा राज वाल चली जाए। पैसे ना सारे एमपी खरीदे जा सकते हैं, पैसे ना नवे आदमी एमपी बनाए जा सकते हैं। एमपी खरीद के चाहे तुसी अपने हाथ शक्ति ले लो, पैसे ना मिलिट्री के बड़े बड़े अफसर खरीदे जा सकते हैं। पैसे ना की नहीं खरीदे जा सकता, खरीद होंदा ही है। पैसे ना जो नहीं खरीद होंदा ईमानदारी नहीं खरीद होंगी, अफसर कोई ईमानदार नहीं खरीदा जा सकता। ईमान नहीं खरीदा जा सकता जे ईमान ईमान है, फिर जिन्ना चेर ईमान ईमान नहीं खरीदा जा सकता, या ईमान डोल गया खरीदा जाऊगा फिर ईमान नहीं रहता। अमुल है अमुल गुण अमुल व्यापार का मतलब यही है, नहीं खरीदया जा सकता। जोड़ा खरीदया गया वह बेईमान है, फिर ईमान नहीं, बेईमान, ईमान तो रहत। भगत नहीं खरीदे जा सके, गुरमुख नहीं खरीदे जा सके, गुरसिख नहीं बकाऊ सके, अज भी नहीं हैं जोड़े बकाऊ ने, सिख भी नहीं हैं। सिखी बकाऊ नहीं, सिख बकाऊ नहीं, जोड़ा बकाऊ है वह सिख नहीं, जोड़ा बकाऊ है धार्मिक आदमी ही नहीं। शक्ति बकाऊ है, एसडीएम तहसीलदार को शक्ति है, बकाऊ है, पैसे लेंदा तनखाह ते है, शक्ति सरकार दी है,
ਉਹਨੂੰ ਕੱਢ ਦੇਵੇ ਕੋਈ ਹੋਰ ਆ ਜਾਊਗਾ। ਸ਼ਕਤੀ ਉਹਦੀ ਨਹੀਂ, ਸ਼ਕਤੀ ਸਰਕਾਰ ਦੀ ਹੈ। ਉਹਨੂੰ ਜੇ ਸਸਪੈਂਡ ਕਰ ਦਿੰਦੇ ਸ਼ਕਤੀ ਉਹਦੇ ਨਾਲ ਜਾਂਦੀ ਹੈ ਕਿਤੇ? ਸ਼ਕਤੀ ਤਾਂ ਸਰਕਾਰ ਦੀ ਦਿੱਤੀ ਹੋਈ ਹੈ ਉਹਨੂੰ, ਸ਼ਕਤੀ ਉਹਦੀ ਨਹੀਂ ਹੈ। ਉਹਦੀ ਅਕਲ ਹੈ ਸਰ, ਅਕਲ ਵਿਕਾਊ ਹੈ। ਅਕਲ ਦੀ ਸ਼ਕਤੀ ਹੀ ਆਦਮੀ ਦੀ ਸ਼ਕਤੀ ਹੁੰਦੀ ਹੈ। ਭਗਤਾਂ ਨੇ ਗਿਆਨ ਦੀ ਸ਼ਕਤੀ ਮੰਗੀ ਹੈ ਸਿਰਫ, ਬੁੱਧ ਬਲ ਮੰਗਿਆ। ਜਿੱਥੋਂ ਤੱਕ ਬੁੱਧ ਬਕਾਊ ਹੈ ਉੱਥੋਂ ਤੱਕ ਬੁੱਧ ਕਬੁੱਧ ਹੈ, ਬੁੱਧ ਹੈ। ਜਦ ਬੁੱਧ ਬਕਾਊ ਨਹੀਂ ਨਾ ਰਹਿੰਦੀ ਫਿਰ ਇਹ ਵਿਵੇਕ ਬੁੱਧ ਹੈ। ਜਦ ਉਹਨੂੰ ਆਪਣਾ ਪਤਾ ਲੱਗਦਾ ਮੇਰੀ ਕੀਮਤ ਕੀ ਹੈ, ਮੇਰੀ ਕੀਮਤ ਹੈ ਅਮੁੱਲ, ਫਿਰ ਉਹ ਵਗਾਊ ਨਹੀਂ। ਜਿੰਨਾ ਚਿਰ ਉਹਨੂੰ ਆਪਣੀ ਕੀਮਤ ਦਾ ਪਤਾ ਨਹੀਂ ਉਹਨਾਂ ਚਿਰ ਵਗਾਊ। ਆਪਣੀ ਕੀਮਤ ਦਾ ਨਹੀਂ ਪਤਾ ਹੈ ਤਾਂ ਵਗਾਊ ਹੈ। ਗਿਆਨ ਹੋ ਗਿਆ, ਆਪਣੀ ਕੀਮਤ ਦਾ ਪਤਾ ਲੱਗਿਆ ਫਿਰ ਕਿਵੇਂ ਵਗਾਊ? ਆਤਮ ਗਿਆਨੀ ਵਗਾਊ ਨਹੀਂ ਹਨ, ਆਪਣਾ ਪਤਾ ਲੱਗ ਗਿਆ ਨਾ ਮੈਂ ਕੀ ਹਾਂ, ਮੈਂ ਕੀ ਹਾਂ ਜਿਹਨੂੰ ਇਹ ਪਤਾ ਲੱਗ ਗਿਆ ਨਾ ਉਹ ਨਹੀਂ ਵਗਾਊ। ਜਿੰਨਾ ਚਿਰ ਆਪਣਾ ਹੀ ਨਹੀਂ ਗਿਆਨ ਉਹਨੂੰ ਉਨਾ ਚਿਰ ਵਗਾਊ, ਉਨਾ ਚਿਰ ਉਹਦੀ ਅਕਲ ਵੀ ਵਿਕਾਊ ਹੈ, ਉਹਦੀ ਸ਼ਕਲ ਵੀ ਵਿਕਾਊ ਹੈ, ਉਹਦਾ ਸਰੀਰਕ ਬਲ ਵੀ ਵਿਕਾਊ ਹੈ। ਮਜ਼ਦੂਰ ਮਜ਼ਦੂਰੀ ਕਰਦਾ, ਸਰੀਰਕ ਬਲ ਨਾ ਕਰਦਾ ਨਾ, ਵਿਕਾਊ ਹੈ, ਸ਼ਾਮ ਨੂੰ ਦਿਹਾੜੀ ਲੈਂਦਾ। ਜ਼ੋਰ ਕੀ ਚੀਜ਼ ਹੈ? ਜ਼ੋਰ ਤਿੰਨ ਪ੍ਰਕਾਰ ਦਾ, ਸ਼ਕਤੀਆਂ ਤਿੰਨ ਪ੍ਰਕਾਰ ਦੀਆਂ। ਪੈਸੇ ਦੀ ਸ਼ਕਤੀ ਹੈ ਧਨਵਲ, ਧਨਵਲ ਸੰਸਾਰੀ ਦੌਲਤ, ਇਹਦੇ ਨਾਲ ਤੁਸੀਂ ਰਾਜ ਤੱਕ ਪਹੁੰਚ ਸਕਦੇ ਹੋ, ਫੌਜ ਬਣਾ ਸਕਦੇ ਹੋ, ਲੋਕਾਂ ਨੂੰ ਨਾਲ ਜੋੜ ਸਕਦੇ ਹੋ। ਜੇ ਧਨ ਅਥਾਹ ਹੈ ਤੁਹਾਡੇ ਕੋਲ, ਵੱਡੀ ਫੌਜ ਖੜੀ ਕਰ ਸਕਦੇ ਹੋ, ਛੋਟੇ ਛੋਟੇ ਰਾਜਿਆਂ ਨੂੰ ਜਿੱਤ ਸਕਦੇ ਹੋ, ਇਹ ਤਾਂ ਜਿੱਤੇ ਜਿੱਤੇ ਇੱਕ ਮਹਾਂਸ਼ਕਤੀ ਬਣ ਸਕਦੇ ਹੋ। ਅਮਰੀਕਾ ਐਵੇਂ ਕਰ ਰਿਹਾ ਸੀ ਨਾ, ਪੈਸੇ ਦੇ ਜ਼ੋਰ 'ਤੇ ਕਰ ਰਿਹਾ ਸੀ, ਹੁਣ ਵੀ ਕਰ ਰਿਹਾ। ਇੱਕ ਹੁੰਦਾ ਬੁੱਧ ਬਲ, ਧਨ ਬਲ, ਬਾਹੂਬਲ, ਦੂਆ ਬਾਹੂਬਲ, ਆਦਮੀਆਂ ਦੀ ਸ਼ਕਤੀ, ਮੈਨ ਪਾਵਰ। ਦੋ ਤਾਂ ਹੁੰਦੀਆਂ ਨੇ ਸਾਰਿਆਂ ਦੇ, ਹੋਰ ਹਾਥੀ ਘੋੜੇ ਔਰ ਪੈਸਾ। ਪਰ ਬੁੱਧ ਬਲ ਨਹੀਂ ਹਰੇਕ ਕੋਲ, ਬੁੱਧ ਬਲ ਯਾਦ ਆਉਂਦਾ ਜਾਂ ਸੰਤੋਖ ਤਾਂ ਨਾ ਜਵੇ। ਸੰਤੋਖ ਤਨ ਤੇ ਪਹਿਲਾਂ ਬੁੱਧ ਬਲ ਨਹੀਂ ਹੁੰਦਾ। ਸੰਤੋਖ ਤੱਕ ਦਾ ਗਿਆਨ ਖਰੀਦਿਆ ਜਾ ਸਕਦਾ, ਸੰਤੋਖ ਤੇ ਬਾਅਦ ਵਾਲਾ ਗਿਆਨ ਨਹੀਂ ਖਰੀਦਿਆ ਜਾ ਸਕਦਾ। ਜਦੋਂ ਸੱਤ ਸੰਤੋਖ ਆ ਗਏ ਉਹ ਤੋਂ ਬਾਅਦ ਨਹੀਂ ਖਰੀਦਿਆ ਜਾ ਸਕਦਾ, ਉਹ ਤੋਂ ਪਹਿਲਾਂ ਪਹਿਲਾਂ ਖਰੀਦਿਆ ਜਾ ਸਕਦਾ। ਉਹ ਤੋਂ ਪਹਿਲਾਂ ਪਹਿਲਾਂ ਸਭ ਪ੍ਰਚਾਰ ਖਰੀਦੇ ਹੋਏ ਨੇ, ਉਹ ਤੋਂ ਪਹਿਲਾਂ ਪਹਿਲਾਂ ਸਭ ਗ੍ਰੰਥੀ ਨੌਕਰੀਆਂ ਕਰਦੇ ਨੇ। ਜਿਹੜਾ ਉਦੋਂ ਉੱਪਰ ਟੱਪ ਜਾਂਦਾ ਫਿਰ ਨਹੀਂ ਕਰਦਾ, ਉਹ ਜੇ ਕਰਦਾ ਵੀ ਆ ਅਮੁੱਲ ਗੁਣੋਂ ਅਮੁੱਲ ਵਪਾਰ ਕਰਦਾ। ਪਹਿਲੇ ਵਾਲਿਆਂ ਨੂੰ ਪਤਾ ਕੋਈ ਨਹੀਂ, ਜੇ ਪਤਾ ਤਾਂ ਗੁਜ਼ਾਰਾ ਕੋਈ ਨਹੀਂ ਉਹਨਾਂ ਦਾ, ਉਹ ਕਹਿੰਦੇ ਸਾਡਾ ਗੁਜ਼ਾਰਾ ਨਹੀਂ। ਇਹ ਜ਼ੋਰ ਦੀ ਗੱਲ ਹੈ, ਆਖਣ ਜ਼ੋਰ, ਚੁੱਪੇ ਨਾ ਜ਼ੋਰ, ਚੁੱਪੇ ਨਾ ਜ਼ੋਰ। ਆਖਣ ਔਖਾ ਸੱਚਾ ਨਾ, ਨਾਮ ਦਾ ਵਿਖਿਆਨ ਕਰਨਾ ਔਖਾ, ਸੱਚ ਦੱਸਣਾ ਔਖਾ। ਆਦਮੀ 'ਚ ਕੋਈ ਸ਼ਕਤੀ ਨਹੀਂ ਹੈ ਕਿ ਸੱਚ ਦਾ ਵਿਖਿਆਨ ਆਪਣੀ ਬੁੱਧ ਬਲ ਦੇ ਉੱਤੇ ਕਰ ਦੇਵੇ, ਆਪਣੀ ਕਿਸੇ ਸ਼ਕਤੀ ਨਾਲ ਕਰ ਦੇਵੇ। ਸੱਚ ਨੂੰ ਪ੍ਰਗਟ ਆਦਮੀ ਕਰ ਦੇਵੇ ਬੋਲ ਕੇ, ਆਦਮੀ ਦੇ ਬਸ ਦੀ ਗੱਲ ਨਹੀਂ ਹੈ, ਮਨੁੱਖੀ ਸੰਸਾਰੀ ਬੁੱਧੀ ਦੇ ਬਸ ਦੀ ਨਹੀਂ ਹੈ ਗੱਲ। ਇੱਥੇ ਤਾਂ ਕਿਰਪਾ ਦੀ ਲੋੜ ਹੈ ਨਾ, ਉਹ ਆਪਣੇ ਨਾਲ ਸ਼ਕਤੀ ਦਿੰਦਾ ਤਾਂ ਇੱਥੇ ਤੱਕ ਪਹੁੰਚਦਾ। ਇਹ ਤਾਂ ਆਖਣ ਜ਼ੋਰ ਦੀ ਗੱਲ ਹੈ। ਇਸ ਕਾ ਬਲ ਨਾਹੀਂ, ਜੀਵ ਦਾ ਤਾਂ ਬਲ ਵੀ ਜੀਵ ਦੇ ਹੱਥ ਨਹੀਂ, ਇਹ ਤਾਂ ਕੁਛ ਵੀ ਨਹੀਂ ਬੋਲ ਸਕਦਾ, ਕੁਛ ਵੀ ਨਹੀਂ ਕਰ ਸਕਦਾ, ਜਾਂ ਇਹਦੇ ਕੋਲ ਸ਼ਕਤੀ ਇਹਦੇ ਹੱਥ 'ਚ ਨਹੀਂ ਹੈ। ਹੋਰ ਤਾਂ ਹੋਰ, ਜੇ ਮਨ ਨੂੰ ਚੁੱਪ ਕਰਾਉਣਾ ਹੋਵੇ ਅਸੀਂ ਤਾਂ ਇਹਨੂੰ ਚੁੱਪ ਵੀ ਨਹੀਂ ਕਰਾ ਸਕਦੇ।
ਚੁੱਪ ਕਰਨਾ ਵੀ ਇਹਦੇ ਵਸਦਾ ਨਹੀਂ, ਬੋਲਣਾ ਤੱਕ ਫਸ ਰਿਹਾ। ਕਰੰਟ ਪਿੱਛੇ ਤੇ ਆ ਰਹੀ ਹੈ, ਪੱਖਾ ਕਨੈਕਟਡ ਹੈ, ਦੇਖਾ ਭਲਾ ਨਾ ਚੱਲੇ, ਜਾਂ ਟਿਊਬਲਾਈਟ ਬਲਬ ਨਾ ਜਲੇ, ਨਾ ਕਿਵੇਂ ਨਾ ਜਲੇ, ਕਰੰਟ ਜੋ ਪਿੱਛੇ ਤੇ ਆ ਰਹੀ ਹੈ, ਸ਼ਕਤੀ ਪ੍ਰਵਾਹ ਪਿੱਛੇ ਤੇ ਆ ਰਿਹਾ ਹੈ, ਬੋਲੇ ਕਿਵੇਂ ਨਾ। ਕਬੀਰ ਬਾਬਰਾ ਕਾਹਤੇ ਕਹਿ ਰਿਹਾ, ਪਾਗਲ ਆਦਮੀ ਦੇਖੋ, ਬ੍ਰਹਮ ਗਿਆਨੀ ਵੀ ਚੁੱਪ ਨਹੀਂ ਰਹਿ ਸਕਦਾ, ਭਰਮ ਗਿਆਨੀ ਵੀ ਚੁੱਪ ਨਹੀਂ ਰਹਿ ਸਕਦਾ। ਜੇ ਮੂੰਹ ਤੋਂ ਚੁੱਪ ਕਰ ਗਿਆ ਮੋਨੀ, ਤਾਂ ਅੰਦਰ ਮਨ ਤਾਂ ਬੋਲਦਾ ਨਾ, ਜੇ ਉਹਦੇ 'ਚ ਸ਼ਕਤੀ ਹੁੰਦੀ ਮਨ ਨੂੰ ਚੁੱਪ ਕਰਾ ਲੈਂਦਾ, ਕੋਈ ਕਰਾ ਸਕਿਆ ਜੇ ਉੱਥੇ ਮਨ ਨੂੰ ਚੁੱਪ। ਸਾਰੇ ਧਰਮ ਮਨ ਨੂੰ ਚੁੱਪ ਕਰਾ ਰਹੇ ਨੇ, ਕਰਾ ਰਹੇ ਨੇ। ਇੱਛਾਵਾਂ ਸਾਡੇ ਅੰਦਰੋਂ ਬੰਦ ਹੋ ਜਾਣ, ਨਾ ਉੱਠਣ, ਨਹੀਂ ਹੋ ਰਹੀਆਂ ਬੰਦ। ਚੁੱਪੇ ਨਾ ਜ਼ੋਰ, ਚੁੱਪੇ ਚੁੱਪ ਨਾ ਹੋਵੇ, ਜੇ ਮੂੰਹ ਚੁੱਪ ਕਰ ਗਿਆ ਤਾਂ ਮਨ ਥੋੜ੍ਹੀ ਚੁੱਪ ਕਰ ਗਿਆ। ਜਿੰਨਾ ਚਿਰ ਅੱਗ ਲੱਕੜੀ ਦੇ ਅੰਦਰ ਹੈ ਤਾਂ ਧੂੰਆਂ ਬਾਹਰ ਆਊਗਾ, ਜਿੰਨਾ ਚਿਰ ਤ੍ਰਿਸ਼ਨਾ ਇਹਨੂੰ ਹੈ ਤਾਂ ਧੂੰਆਂ ਨਿਕਲੂਗਾ। ਕਲਪਨਾ ਦਾ ਧੂੰਆਂ ਹੀ ਹੈ, ਇੱਛਾਵਾਂ ਦਾ ਧੂੰਆਂ ਹੀ ਹੈ, ਅੱਗ ਅੰਦਰ ਹੈ ਨਾ। ਜਿੰਨਾ ਚਿਰ ਮਾਇਆ ਦੀ ਭੁੱਖ ਹੈ, ਧੂੰਆਂ ਨਿਕਲੂਗਾ, ਕਲਪਨਾ ਨਿਕਲੂਗੀ। ਜਦ ਅੱਗ ਬੁੱਝ ਗਈ, ਬੁੱਝ ਗਈ ਅੱਗ, ਨਿਕਸੇ ਨਾ ਧੂੰਆਂ, ਧੂੰਆਂ ਕਿਵੇਂ ਨਿਕਲੂਗਾ। ਸਵਾਲ, ਅੱਗ ਕਿਵੇਂ ਬੁੱਝੇ? ਅੱਗ ਬੁਝਾਉਣੀ ਸਾਡੇ ਹੱਥ 'ਚ ਨਹੀਂ ਹੈ, ਅੱਗ ਖਾਤਰ ਤਾਂ ਪਾਣੀ ਚਾਹੀਦਾ, ਉਹ ਕਿੱਥੋਂ ਆਵੇ? ਉਹ ਸਾਡੇ ਕੋਲ ਹੈ ਨਹੀਂ। ਬਸ ਤਾਂ ਉਹ ਫਿਰ ਮੀਂਹ ਪਿਆ, ਪਰਮੇਸ਼ਰ ਪਾਇਆ, ਜਦ ਅੱਗ ਬੁੱਝਦੀ ਹੈ। ਜੰਗਲ ਦੀ ਅੱਗ ਲੱਗੀ ਹੋਈ ਐਂ ਨਹੀਂ ਬੁੱਝਦੀ, ਮੀਂਹ ਪਿਆ, ਪਰਮੇਸ਼ਰ ਪਾਇਆ। ਇਹ ਰਾਮ ਉਦਕ ਮੇਰੀ ਤਿਖਾ ਬੁਝਾਈ, ਰਾਮ ਉਦਕ ਮਿਲੇ, ਗਿਆਨ ਅੰਮ੍ਰਿਤ ਮਿਲੇ ਤਾਂ ਅੱਗ ਬੁੱਝੇ। ਅਤੇ ਸਾਡੇ ਤੋਂ ਫਿਰ ਬੁੱਝਣੀ ਨਾ, ਤਾਂ ਕੋਈ ਚੀਜ਼ ਮਿਲੀ ਤਾਂ ਬੁੱਝੀ ਨਾ। ਚੁੱਪੇ ਨਹੀਂ ਜ਼ੋਰ, ਚੁੱਪ ਕਰਨ ਵਾਸਤੇ ਵੀ ਸਾਡੇ ਕੋਲ ਆਪਣੀ ਸ਼ਕਤੀ ਨਹੀਂ ਹੈ। ਲੱਕੜੀ ਨੂੰ ਅੱਗ ਲੱਗ ਜਾ, ਆਪਣੇ ਆਪ ਨਹੀਂ ਬੁਝਾ ਸਕਦੀ, ਸਾਰੀ ਉਜਲ ਜੂ। ਪਰ ਲੱਕੜ ਨੂੰ ਅੱਗ ਪੈ ਜਾਂਦੀ ਹੈ, ਆਪਣੇ ਆਪ ਬੁਝਾ ਦੂ, ਤਾਂ ਸਾਨੂੰ ਅੱਗ ਪਈ ਹੋਈ ਹੈ ਮਾਇਆ ਦੀ, ਬੁਝ ਕਿਵੇਂ ਜਾਵਾਂ? ਆਪਣੇ ਆਪ ਕਿਵੇਂ ਬੁਝੂ? ਆਪਣੇ ਆਪ ਨਹੀਂ ਬੁਝਦੀ, ਕੋਈ ਬੁਝਾਉਣ ਵਾਲਾ ਚਾਹੀਦਾ। ਬੁਝਾਉਣ ਵਾਲੇ ਨੂੰ ਵੀ ਪਾਣੀ ਚਾਹੀਦਾ, ਬੁਝਾਉਣ ਵਾਲਾ ਅੰਦਰ ਬੈਠਾ, ਪਰ ਪਾਣੀ ਹੈ ਨਹੀਂ ਉਹਦੇ ਕੋਲ। ਬੁਝਾਉਣ ਵਾਲਾ ਵੀ ਅੰਦਰ ਬੈਠਾ, ਉਹਦੇ ਕੋਲ ਪਾਣੀ ਹੈ ਨਹੀਂ। ਉਹ ਮੂੰਹ ਨੂੰ ਤਾਂ ਚੁੱਪ ਕਰਾ ਲੈਂਦਾ, ਮੂੰਹ ਤੋਂ ਬੋਲਣ ਤਾਂ ਚੁੱਪ ਕਰਾ ਲੈਂਦਾ, ਪਰ ਅੰਦਰਲੀ ਅੱਗ ਉਹ ਵੀ ਨਹੀਂ ਬੁਝਾ ਸਕਦਾ। ਉਹ ਅੱਗ ਨਾਮ ਅੰਮ੍ਰਿਤ ਹੈ ਤਾਂ ਬੁਝਦੀ, ਹਰ ਕੇ ਨਾਮ ਨਾਲ ਬੁਝਦੀ ਹੈ। ਤੁਸੀਂ ਵੈਸੇ ਨਹੀਂ ਬੁਝਦੀ। ਚੋਰ ਨਾ ਮੰਗਣ ਦੇਣ ਨਾ ਜ਼ੋਰ, ਅਸੀਂ ਮੰਗ ਸਕਦੇ ਹਾਂ, ਮੰਗਦੇ ਹਾਂ, ਮੰਗ ਸਕਦੇ ਹਾਂ, ਜੇ ਸਾਡੇ ਕੋਲ ਜ਼ੋਰ ਨਹੀਂ ਹੈ, ਪਾਣੀ ਨਹੀਂ ਹੈ, ਮੰਗ ਸਕਦੇ ਹਾਂ। ਪਰ ਜਿਹਦੇ ਕੋਲ ਪਾਣੀ ਹੈ, ਉਹ ਤਾਂ ਧੱਕੇ ਨਾਲ ਨਹੀਂ ਲੈ ਸਕਦੇ, ਜ਼ੋਰ ਨਾਲ ਨਹੀਂ ਮੰਗ ਸਕਦੇ। ਮੰਗਣ ਵਿੱਚ ਜ਼ੋਰ ਕੰਮ ਨਹੀਂ ਕਰਦੇ। ਫਿਰ ਜਿਹੜੀਆਂ ਸ਼ਕਤੀਆਂ ਪ੍ਰਾਪਤ ਕਰਦੇ ਨੇ ਭਗਤੀ ਨਾਲ, ਕਾਹਦੇ ਵਾਸਤੇ ਕਰਦੇ ਨੇ? ਹੈ ਤਾਂ ਇਹ ਮੰਗਤਾ, ਮੰਗਦਾ ਵੀ ਸ਼ਕਤੀ ਦੀ ਕੀ ਲੋੜ ਹੈ? ਮੰਗਤੇ ਨੂੰ ਨਿਮਰਤਾ ਦੀ ਲੋੜ ਹੈ, ਸ਼ਕਤੀ ਦੀ ਲੋੜ ਨਹੀਂ ਹੈ। ਇੱਥੇ ਮੰਗਤਾ ਧੱਕੇ ਨਾਲ ਕੋਈ ਲੈ ਲੂ ਕਿਸੇ 'ਤੇ ਜਾ ਕੇ, ਛਿੱਤਰ ਖਾਂਦਾ ਫਿਰੂਗਾ। ਮੰਗਣ ਵਿੱਚ ਜ਼ੋਰ ਨਹੀਂ ਹੁੰਦਾ, ਜ਼ੋਰ ਦੀ ਲੋੜ ਨਹੀਂ ਹੁੰਦੀ। ਜੇ ਮੰਗਣਾ ਹੈ ਪਰਮੇਸ਼ੁਰ ਤੋਂ, ਮੰਗਣਾ ਹੈ ਅਸੀਂ ਦਾਤੇ ਤੋਂ ਮੰਗਣੀ ਹੈ। ਭਗਤੀ ਵਿੱਚ ਸ਼ਕਤੀਆਂ ਦੀ ਕੀ ਲੋੜ ਹੈ ਤੁਹਾਨੂੰ? ਦੇਖੋ, ਸ਼ਕਤੀਆਂ ਵਾਲਿਆਂ ਨੂੰ ਕਿੱਥੋਂ ਫੜਿਆ? ਭਗਤੀ ਦੀ ਸ਼ਕਤੀ ਵਾਲਿਆਂ ਨੂੰ ਕਿੱਥੋਂ ਫੜਿਆ? ਸਾਡੇ ਸ਼ਕਤੀ ਦਾ ਰੌਲਾ ਪਾਉਂਦਾ ਭਗਤੀ 'ਚ, ਬੋਧੀ ਤੋਂ ਫੜ ਲੈ ਜਾ ਕੇ। ਕਿਹੜੇ ਹਿਸਾਬ ਨਾਲ ਪਾਉਂਦੇ ਨੇ? ਸ਼ਕਤੀ ਭਗਤੀ ਇੱਕ ਜਗ੍ਹਾ ਹੁੰਦੀ ਹੈ,
ਸ਼ਕਤੀ ਸ਼ਕਤੀ ਹੰਕਾਰ ਦਾ ਪ੍ਰਤੀਕ ਹੈ। ਹੰਕਾਰ ਦਾ ਤਾਂ ਨਾਸ ਕਰਨਾ। ਜੇ ਸਰੈਂਡਰ ਕਰਦਾ ਜਿਹੜਾ ਆਦਮੀ ਉਹ ਸ਼ਕਤੀ ਹੁੰਦੀ ਹੈ। ਜਿਸ 'ਚ ਸ਼ਕਤੀ ਹੈ ਸਰੈਂਡਰ ਨਹੀਂ ਕਰ ਸਕਦਾ। ਔਰ ਰਣਜੀਤ ਸਿੰਘ ਦਾ ਕੀ ਹਾਲ ਹੋਇਆ ਉਸੇ ਨੂੰ ਦੇਖ ਲੈਣ, ਨਵੇਂ ਨਵੇਂ ਰਾਜ ਲੈ ਕੇ ਕੀ ਕਰੋਗੇ। ਮਿਸਲ ਵਾਲਿਆਂ ਨੂੰ ਦੇਖ ਲੈਣ ਕੀ ਹਾਲ ਹੋਇਆ, ਰਾਜ ਲੈ ਲਿਆ ਸੀ, ਸਬਕ ਨਹੀਂ ਲਿਆ ਉੱਥੋਂ। ਅਸਲ 'ਚ ਸਿੱਖੇ ਨਹੀਂ ਹਨ, ਇਹਨਾਂ ਨੂੰ ਲੋੜ ਹੀ ਨਹੀਂ ਸਿੱਖੀ ਦੀ। ਇਹ ਤਾਂ ਰੌਲਾ ਪਾਉਂਦੇ ਨੇ ਉਹ ਟਾਰਗੇਟ ਰਾਜ ਹੈ ਸਿੱਖੀ ਰਾਜ, ਇਹਨਾਂ ਦਾ ਟਾਰਗੇਟ ਨਹੀਂ ਹੈ। ਸਿੱਖੀ ਟਾਰਗੇਟ ਨਹੀਂ ਹੈ, ਸਿੱਖੀ ਦਾ ਅਸਲ 'ਚ ਇਹਨਾਂ ਦੇ ਰਾਹ ਦਾ ਰੋਡ ਹੈ। ਅੰਦਰੋਂ ਉਹਨਾਂ ਨੂੰ ਪਤਾ ਸਾਰਿਆਂ ਨੂੰ ਸਿੱਖੀ ਇਹਨਾਂ ਦੇ ਰਸਤੇ ਦਾ ਰੋਡ ਹੈ। ਰਣਜੀਤ ਸਿੰਘ ਨੂੰ ਪਤਾ ਨਹੀਂ ਸਿੱਖੀ ਮੇਰੇ ਰਸਤੇ ਦਾ ਰੋਡ ਹੈ। ਉਹ ਰੋਡ ਇੱਦਾਂ ਦੂਰ ਕਰਦਾ ਕਰਦਾ ਮੂਰਤੀਆਂ ਤੱਕ ਲਾਇਆ ਆ। ਪ੍ਰਕਰਮਾਂ 'ਚ ਗੁਰਦੁਆਰਾ ਵੀ ਬਣਾਤਾ, ਸੋਨਾ ਵੀ ਚੜਾਤਾ, ਮੂਰਤੀਆਂ ਵੀ ਲੈ ਆਉਂਦੀ। ਗੁਰਦੁਆਰਾ ਬਣਾਉਣਾ ਸਿੱਖੀ ਨਹੀਂ ਸੀ, ਸੋਨਾ ਚੜਾਉਣਾ ਸਿੱਖੀ ਨਹੀਂ ਸੀ, ਪ੍ਰਚਾਰ ਸਿੱਖੀ ਸੀ। ਪ੍ਰਚਾਰ ਬਦਲਤਾ, ਮੂਰਤੀਆਂ ਲਿਆ ਕੇ ਬਿਠਾਲਤੀਆਂ, ਸਭ ਕੁਛ ਬਦਲਤਾ, ਵਿਚਾਰਧਾਰਾ ਹੀ ਬਦਲਤਾ। ਸਿੱਖੀ ਰਸਤੇ ਦਾ ਰੋਡ ਹੈ ਇਹਨਾਂ ਦੇ ਲੋਕਾਂ ਦੇ, ਜਿਹੜੇ ਰਾਜ ਵਾਸਤੇ ਸੋਚਦੇ ਨੇ। ਇਸ ਕਰਕੇ ਇਹਨਾਂ ਦੀ ਖਾਲਸੇ ਨਾਲ ਨਹੀਂ ਬਣੀ। ਰਣਜੀਤ ਸਿੰਘ ਦੀ ਅਕਾਲੀ ਫੂਲਾ ਸਿੰਘ ਨਾਲ ਨਹੀਂ ਬਣੀ, ਜਾਤੇ ਬਾਅਦ ਅਕਾਲੀਆਂ ਦੀ ਨਹੀਂ ਬਣੀ। ਬਣੂ ਕਿਵੇਂ? ਕਿਸੇ ਵੀ ਸਰਕਾਰ ਨਾਲ ਨਹੀਂ ਬਣ ਸਕਦੀ ਸਿੱਖ ਦੀ, ਉਹ ਹੰਕਾਰ ਹੈ, ਉਹ ਸੰਸਾਰੀ ਹੈ, ਭਗਤ ਹੈ। ਜੋੜੇ ਨਹੀਂ ਆ ਸਕਦਾ ਇਹਨਾਂ ਦਾ ਆਪਸ ਵਿੱਚ, ਕਿਵੇਂ ਜੋੜਾਊਗਾ? ਨਹੀਂ ਜੋੜਾ, ਆ ਨਹੀਂ ਸਕਦਾ, ਨਾ ਆਵੇ ਕਦੇ। ਆਖਣ ਜ਼ੋਰ ਚੁੱਪੇ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਨਾ ਕੋਈ ਜ਼ੋਰ ਨਾ ਦਿੰਦਾ, ਜੇ ਮੰਗਾਂਗੇ ਜ਼ੋਰ ਨਾ ਕੋਈ ਦੇ ਦੂਗਾ। ਪਰਮੇਸ਼ੁਰ ਤੋਂ ਜ਼ੋਰ ਨਾਲ ਕੋਈ ਚੀਜ਼ ਲਈ ਜਾ ਸਕਦੀ ਹੈ, ਪਰ ਇਹਨਾਂ ਦੀ ਭਗਤੀ ਜ਼ੋਰ ਨਾਲ ਸਾਬਤ ਕਰਦੀ ਹੈ। ਲਈਆ ਧਰੂ ਨੇ ਜ਼ੋਰ ਨਾਲ ਲਿਆ ਨਾ ਜ਼ੋਰ ਨਾਲ, ਇੱਕ ਢੰਗ ਭਰ ਵਿਸ਼ਨੂੰ ਆ ਕੇ ਹੱਥ ਬੰਨਦਾ ਵੀ ਰੱਬ ਦੇ ਵਾਸਤੇ। ਇਹ ਸਾਰੇ ਜ਼ੋਰ ਨਾਲ ਸਾਬਤ ਕਰਦੇ ਨੇ ਲਿਆ ਹੋਇਆ। ਇਹ ਪੌੜੀ ਉਹਨਾਂ ਦੀਆਂ ਭਗਤੀਆਂ ਦੇ ਖਿਲਾਫ਼ ਹੈ, ਸਾਰੀਆਂ ਦੇ ਟੋਟਲ ਭਗਤੀਆਂ ਦੇ ਖਿਲਾਫ਼ ਹੈ, ਜਿੰਨੀਆਂ ਗੁਰਮਤ ਦੇ ਖਿਲਾਫ਼, ਗੁਰਮਤ ਨੂੰ ਛੱਡ ਕੇ ਜਿੰਨੀਆਂ ਭਗਤੀਆਂ ਨੇ ਨਾ, ਉਹਨਾਂ ਸਾਰੀਆਂ ਦੇ ਖਿਲਾਫ਼ ਹੈ ਪੌੜੀ। ਪਿਛਲੀ ਪੌੜੀ ਆ ਰਹੀ ਕੋਈ ਗੱਲ ਹੈ, ਉਹੀ ਗੱਲ ਚੱਲਦੀ ਹੈ। ਦੁਬਾਰਾ ਫਿਰ ਡਿਸਕਸ ਕਰਾਂਗੇ ਉਹਨੂੰ, ਇਕੱਠੀਆਂ ਮਿਲਾ ਕੇ ਜਾਂ ਡਿਸਕਸ ਕਰਾਂਗੇ, ਪਤਾ ਲੱਗੂ ਇੱਕੋ ਹੀ ਗੱਲ ਹੈ ਦੋਹਾਂ ਦੀ। ਹਾਂ, ਦੇਣ ਨਾ ਜ਼ੋਰ, ਜ਼ੋਰ ਨਾ ਮੰਗਣ, ਦੇਣ ਨਾ ਜ਼ੋਰ। ਨਾ ਤੁਸੀਂ ਜ਼ੋਰ ਨਾ ਮੰਗ ਸਕਦੇ ਹੋ, ਨਾ ਕੋਈ ਤੁਹਾਡੇ ਤੋਂ ਤੁਸੀਂ ਜ਼ੋਰ ਨਾ ਕੋਈ ਪ੍ਰਾਪਤ ਕਰ ਸਕਦੇ ਹੋ। ਦੇ ਕੌਣ ਦਊ ਤੁਹਾਡੇ ਨੂੰ? ਜ਼ੋਰ ਨਾ ਕੋਈ ਨਹੀਂ ਦਿੰਦਾ ਸੰਸਾਰ, ਅਸੀਂ ਜ਼ੋਰ ਨਾਲ ਚੀਜ਼ਾਂ ਲੈ ਲੈਂਦੇ ਹਾਂ, ਪਰ ਸਰਵ ਸ਼ਕਤੀਮਾਨ ਤਾਂ ਕੌਣ ਲੈ ਲੂਗਾ? ਸਰਵ ਜੇ ਤਾਂ ਕਮਜ਼ੋਰ ਹੋਵੇ ਕਹਾਂ, ਉਹਦੇ ਤਾਂ ਅਸੀਂ ਲੈ ਸਕਦੇ ਹਾਂ ਕੋਈ ਚੀਜ਼। ਗਰੀਬ ਤੇ ਤਾਂ ਡਾਕੂ ਆ ਕੇ ਖੋਹ ਲੈਂਦੇ ਨੇ। ਜੇ ਇੱਥੇ ਧਰਮ ਦੇ ਵਿੱਚ ਵੀ ਤੁਸੀਂ ਜ਼ੋਰ ਨਾਲ ਲੈ ਸਕਦੇ ਹੋ, ਡਾਕੂ ਹੋ ਤੁਸੀਂ, ਫਿਰ ਉਹ ਕਮਜ਼ੋਰ ਹੈ, ਤੁਸੀਂ ਸ਼ਕਤੀਸ਼ਾਲੀ ਹੋ ਤਾਂ ਲੈ ਲਿਆ ਹੋਊਗਾ। ਕਿਸੇ ਨੇ ਜੇ ਪ੍ਰਾਪਤ ਕੀਤਾ, ਵਿਰੋਧ ਕਾਹਦਾ ਕੀਤਾ? ਹੁਕਮ ਦਾ ਹੀ। ਇਹ ਸੰਸਾਰੀ ਦ੍ਰਿਸ਼ਟੀਕੋਣ ਵਾਲੇ ਧਰਮ ਨੇ, ਅਸਲੀ ਨਹੀਂ ਹਨ ਧਰਮ ਇਹ। ਜ਼ੋਰ ਨਾ ਜੀਵਨ, ਮਰਨ ਨਾ ਜ਼ੋਰ। ਕਿਉਂ ਇਹ ਐ ਕਹਿੰਦੇ ਨੇ? ਭਗਤਾਂ ਨੇ ਰੱਬ ਨੂੰ ਬਸ ਵਿੱਚ ਕੀਤਾ, ਪ੍ਰੇਮ ਦੀਆਂ ਡੋਰੀਆਂ ਪਾ ਕੇ। ਭਗਤਾਂ ਦੇ ਤਾਂ ਬਸ ਵਿੱਚ ਹੈ ਰੱਬ, ਬਸ ਵਿੱਚ ਗੁਲਾਮ ਹੈ। ਜੇ ਮਨ ਨਹੀਂ ਆਪਣੇ ਆਪ ਨਹੀਂ ਬਸ ਵਿੱਚ ਆਇਆ, ਸਰੈਂਡਰ ਹੋਇਆ, ਉਹਨੂੰ ਬਸ ਵਿੱਚ ਕੀਤਾ ਹੋਇਆ ਇਹਨਾਂ ਨੇ, ਸਾਰੀ ਪੁੱਠੀ ਪੜਾਈ ਹੈ। ਜਿਹੜੇ ਲੋਕ ਕਹਿੰਦੇ ਨੇ ਰੱਬ ਬਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ, ਉਹ ਸਾਰੀ ਗੁਰਮਤ ਦੇ ਖਿਲਾਫ਼ ਪੜਾਈ ਹੈ। ਉਹ ਤਾਂ ਉਹਨਾਂ ਨੇ ਬਸ ਕੀਤਾ, ਜੋ ਮਰਜ਼ੀ ਕਰਾਓ। ਅਤੇ ਉਹ ਧਰਨੇ ਦੇ ਨੱਕੇ ਛੱਡਦਾ ਦਿਖਾਇਆ ਕ੍ਰਿਸ਼ਨ, ਕਿਉਂ ਦਿਖਾਇਆ? ਕਿਉਂ ਦਿਖਾਇਆ? ਇਹ ਤਾਂ ਪੜ੍ਹਾਈ ਕਰਾਈ ਹੋਈ ਹੈ ਸਿੱਖਾਂ ਨੇ, ਗੁਰਮਤ ਇਹਨਾਂ ਨੂੰ ਕਿੱਥੋਂ ਆ ਜਾਂਦੀ?
ਇਹ ਤਾਂ ਮੰਤਰ ਵਾਲੇ ਜਿਹੜੇ ਮੰਤਰ ਜਾਪ ਹੈ, ਮੰਤਰ ਦਾ ਮਤਲਬ ਹੁੰਦਾ ਜਿਹਦਾ ਮੰਤਰ ਪੜ੍ਹਨਾ ਉਹਨੂੰ ਅਸੀਂ ਬੁਲਾ ਸਕਦੇ ਹਾਂ ਮੰਤਰ ਦੇ ਜ਼ੋਰ ਨਾਲ, ਉਹਨੂੰ ਬਸ 'ਚ ਕਰ ਲਿਆ। ਹਨੂੰਮਾਨ ਦਾ ਮੰਤਰ, ਹਨੂੰਮਾਨ ਨੂੰ ਆਉਣਾ ਪੈਂਦਾ, ਜੋ ਕਹਿਣ ਕੰਮ ਕਰਨਾ ਪੈਂਦਾ, ਹਨੂੰਮਾਨ ਦਾ ਵੀ ਗੁਲਾਮ ਹੋਇਆ ਉਹਦਾ। ਮੰਤਰ ਵਾਲੇ ਨੇ ਨਾ ਜਿਹੜੇ, ਤਾਂ ਹੀ ਦਸਮ ਪਾਤਸ਼ਾਹ ਕਹਿੰਦੇ ਮੰਤਰ ਮੇ ਨਾ ਜੰਤਰ ਮੇ ਨਾ ਤੰਤਰ ਮੇ, ਨਾ ਮੰਤਰ ਨਾਲ ਤੁਸੀਂ ਵਸ 'ਚ ਕਰ ਸਕਦੇ ਹੋ, ਨਾ ਜੰਤਰ ਦੇ ਵਿੱਚ ਉਹਨੂੰ ਬੰਦ ਕਰ ਸਕਦੇ ਹੋ, ਨਾ ਤੰਤਰ। ਇਹ ਇਹਦੇ ਪਰੇ ਹੈ ਉਹ, ਉਹ ਕੀ ਹੈ ਉਹਦਾ ਗਿਆਨ ਹੈ। ਤਿੰਨੇ ਕੱਟੇ ਹੋਏ ਨੇ, ਤਿੰਨੇ ਚਾਲੂ ਨੇ ਸਿੱਖਾਂ 'ਚ, ਸ਼ਬਦ ਲਿਖ ਕੇ ਦਿੰਦੇ ਨੇ ਗਲ 'ਚ ਪਾ ਲਿਓ। ਸਾਰੀਆਂ ਚੀਜ਼ਾਂ ਉਹ ਪ੍ਰਚਲਿਤ ਨੇ ਅੱਜ ਇਹਨਾਂ ਨੇ ਸਾਧਾਂ ਨੇ ਕੀਤੀਆਂ ਹੋਈਆਂ ਜੀ, ਤੋਂ ਗੁਰਬਾਣੀ ਖਿਲਾਫ ਇਸ ਐਂਗਲ ਤੋਂ ਜੇ ਵਿਆਖਿਆ ਹੁੰਦੀ ਸੰਤ ਆਪੇ ਚੁੱਪ ਕਰ ਜਾਂਦੇ। ਤੁਸੀਂ ਤਾਂ ਸੰਤ ਜੀ ਮੱਥਾ ਟਿਕਾਉਂਦੇ ਨੇ, ਤੁਸੀਂ ਟਿਕਾ ਲਓ, ਤੁਹਾਨੂੰ ਨਹੀਂ ਦੇਖਦੇ, ਬਾਦਲ ਦੇ ਨਹੀਂ ਗੋਡੀ ਹੱਥ ਲਾਉਂਦੇ, ਟੌੜੇ ਦੇ ਨਹੀਂ ਲਾਉਂਦੇ, ਜਹਿਦਾਰਾਂ ਦੇ ਨਹੀਂ ਲਾਉਂਦੇ, ਆਪਣੇ ਨਹੀਂ ਲਾਉਂਦੇ ਦੀਂਦੇ, ਉਹਨਾਂ ਦੇ ਦੀਂਦੇ ਨੇ ਲਾਉਂਦੇ। ਤੁਸੀਂ ਟਿਕਾ ਲਓ, ਤੁਹਾਨੂੰ ਤਾਂ ਕੋਈ ਟੇਕਦਾ ਨਹੀਂ, ਤੁਹਾਨੂੰ ਵੀ ਟੇਕਦੇ ਨੇ ਜਿਹੜੇ, ਜਿਹਨਾਂ ਨੂੰ ਥੋਤੋਂ ਕੁਛ ਲੈਣਾ ਤੁਹਾਨੂੰ ਟੇਕਦੇ ਨੇ। ਤੁਸੀਂ ਗੱਲ ਕਰੋ ਵੀ ਗੁਰਮਾ ਤਾਂ ਕਹਿੰਦੀ ਇਹ ਹੈ ਕਰਦੇ, ਇੱਥੇ ਦੇਖੋ ਨਾ ਵੀ ਸੰਤ ਬਣੇ ਫਿਰਦੇ ਨੇ ਇਹਨਾਂ ਨੂੰ ਇਹ ਗੱਲ ਜਿਹੜੀ ਕਹਿ ਰਹੇ ਨੇ, ਤੇ ਗੁਰਮਤ ਦੇ ਖਿਲਾਫ ਹੈ ਗੱਲ, ਪ੍ਰਚਾਰ ਹੀ ਉਲਟ ਕਰਦੇ ਨੇ, ਸਿੱਖੀ ਨਾਲ ਸੰਬੰਧ ਹੀ ਨਹੀਂ ਇਹਨਾਂ ਦਾ, ਸਿੱਖੀ ਦੇ ਖਿਲਾਫ ਖੜੇ ਨੇ ਇਹ। ਗੱਲ ਇਹ ਦੱਸਣ ਵਾਲੀ ਹੈ, ਮੱਥੇ ਸਾਰੇ ਟੇਕੀ ਜਾਣ, ਕੋਈ ਰੌਲਾ ਨਹੀਂ, ਸਾਰੀ ਦੁਨੀਆ ਹੀ ਟੇਕੀ ਜਾਵੇ, ਉਹਦੇ ਨਾਲ ਨਹੀਂ ਕੋਈ ਫਰਕ ਪੈਂਦਾ, ਆਪੇ ਹਟਾ ਦੂੰ। ਜਿਹਦੇ ਕੋਲ ਗੁਰਮਤ ਹੋਊ ਨਾ, ਉਹਨੂੰ ਕੋਈ ਟੇਕੇ ਨਾ ਟੇਕਣ ਦੇਵੇ, ਉਹ ਪਿਰਤੇ ਨਹੀਂ ਪਾਉਂਦਾ ਇਹ, ਉਹਨੇ ਪਿਰਤ ਪੈਣੇ ਨਹੀਂ ਦੇਣੀ, ਇਹ ਆਪੇ ਨਹੀਂ ਪੈਣ ਦੇਣੀ, ਹੁਕਮ ਹੈ ਗੁਰੂ ਦਾ ਫਤਿਹ ਬੁਲਾਓ, ਸਟ੍ਰਿਕਟ ਕਰਨਾ ਹੁਕਮ, ਦੇਖਾ ਭਲਾ ਧੱਕੇ ਨਾ ਕੋਈ ਮੱਥਾ ਟੇਕ ਦੂ, ਧੱਕੇ ਨਾ ਕੋਈ ਲੈ ਲੂ ਕੁਛ, ਮੰਗਣ ਦੇਣ ਨਾ ਜ਼ੋਰ। ਜ਼ੋਰ ਨਾ ਜੀਵਨ, ਮਰਨ ਨਾ ਜ਼ੋਰ। ਜੇ ਕੋਈ ਇਹ ਚਾਹੇ ਮੈਂ ਆਪਣੀ ਸ਼ਕਤੀ ਨਾਲ ਜਿਉਂਦਾ ਰਹਿ ਸਕਦਾ, ਮੈਂ ਆਪਣੀ ਉਮਰ ਵਧਾ ਲੂੰਗਾ, ਇਹ ਵੀ ਗਲਤ ਹੈ। ਭਗਤੀ ਕਰਕੇ ਮੈਂ ਆਪਣੀ ਸ਼ਕਤੀ ਨਾਲ ਜ਼ਿਆਦਾ ਦੇਰ ਜਿਉਂਦਾ ਰਹਿ ਜੂੰ, ਇਹ ਵੀ ਗਲਤ ਹੈ। ਜੇ ਕੋਈ ਕਹੇ ਮੈਂ ਆਪਣੀ ਮਰਜ਼ੀ ਨਾਲ ਛੇਤੀ ਮਰ ਜੂੰ, ਇਹ ਵੀ ਗਲਤ ਹੈ। ਕਿਉਂਕਿ ਜੰਮਣਾ ਮਰਨਾ ਹੁਕਮ ਹੈ, ਆਦਮੀ ਦੀ ਸ਼ਕਤੀ ਇਹਦੇ ਵਿੱਚ ਕੁਛ ਹੁੰਦੀ ਉਹਦੀ। ਜੋਰ ਨਾ ਰਾਜ ਮਾਲ ਮਨ ਸੋਰ, ਜੋਰ ਨਾ ਰਾਜ ਕੋਈ ਆਪਣੀ ਸ਼ਕਤੀ ਨਾਲ ਨਹੀਂ ਪ੍ਰਾਪਤ ਕਰ ਸਕਦਾ, ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਹੁਕਮ ਹੈ ਉਹ। ਮਾਲ ਵੀ ਆਪਣੀ ਪ੍ਰਾਪਤੀ ਨਾਲ ਨਹੀਂ ਕਰ ਸਕਦਾ, ਰਾਜਮਾਲ ਜਿਹਦਾ ਮਨ ਦੇ ਵਿੱਚ ਸ਼ੋਰ ਹੈ ਨਾ, ਜਿਹਦੇ ਖਾਤਰ ਮਨ ਤੜਫਦਾ ਹਰ ਵਕਤ, ਸ਼ੋਰ ਪਾਉਂਦਾ, ਰੌਲਾ ਪਾਉਂਦਾ ਵੀ ਮੈਂ ਆਹ ਕਰ ਲੂੰ, ਮੈਂ ਉਹ ਕਰ ਦੂੰ, ਰਾਜਮਾਲ ਦਾ ਹੀ ਮਨ 'ਚ ਸ਼ੋਰ ਹੈ ਨਾ, ਤੂੰ ਆਪਣੀ ਸ਼ਕਤੀ ਨਾਲ ਨਹੀਂ ਪ੍ਰਾਪਤ ਕਰ ਸਕਦਾ ਕੁਛ ਵੀ, ਸ਼ੋਰ ਹੀ ਸ਼ੋਰ ਹੈ ਇਹਦਾ, ਰੌਲਾ ਦਾ ਜਿੰਨਾ ਮਰਜ਼ੀ ਪਾਈ ਜਾ, ਪਰ ਇਹਦੇ ਨਾਲ ਰੌਲੇ ਨਾਲ ਪ੍ਰਾਪਤੀ ਕੁਛ ਨਹੀਂ। ਰਾਜ ਔਰ ਮਾਨ ਦਾ ਮਨ 'ਚ ਸ਼ੋਰ ਹੈ, ਸ਼ੋਰ ਹੀ ਰਹੂਗਾ, ਜ਼ੋਰ ਇਹ ਜਿਹੜਾ ਸ਼ੋਰ ਦਾ ਜ਼ੋਰ ਹੈ ਨਾ ਤੇਰਾ, ਇਹਦੇ ਨਾਲ ਪ੍ਰਾਪਤੀ ਨਹੀਂ ਹੈ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਗਿਆਨ ਵਿਚਾਰ 'ਚ ਸੁਰਤੀ ਨੂੰ ਟਕਾ ਲੈਣਾ ਔਰ ਗਿਆਨ ਵਿਚਾਰ ਕਰਨੀ, ਇਹ ਵੀ ਮਨੁੱਖੀ ਬੁੱਧੀ ਦੇ ਜ਼ੋਰ ਤੋਂ ਪਰੇ ਹੈ। ਜਿੰਨਾ ਚਿਰ ਕਿਰਪਾ ਨਹੀਂ ਮੰਗਦਾ, ਐਕਸਟਰਾ ਬੁੱਧੀ ਉਹਦੇ ਕੋਲ ਨਹੀਂ ਆਉਂਦੀ, ਐਕਸਟਰਾ ਪਾਵਰ ਨਹੀਂ ਆਉਂਦੀ, ਉਹਦੀ ਮਿਹਰ ਨਹੀਂ ਹੁੰਦੀ, ਉਨਾ ਚਿਰ ਗਿਆਨ ਵਿਚਾਰ ਹੋਏ ਨਹੀਂ ਸਕਦਾ, ਗੁਰਬਾਣੀ ਦੀ ਵਿਚਾਰ ਵੀ ਨਹੀਂ ਹੋ ਸਕਦੀ। ਜੇ ਆਪਣੇ ਲੈਵਲ 'ਤੇ ਕਰਨਗੇ ਜਿਵੇਂ ਵਿਦਵਾਨ ਕਰਦੇ ਨੇ, ਗੁਰਬਾਣੀ ਨੂੰ ਸਮਝ ਨਹੀਂ ਸਕਣਾ। ਜ਼ੋਰ ਆਪਣੀ ਬੁੱਧ ਬਲ ਦੀ ਗੱਲ ਹੈ ਸਰ,
ਜਿੱਥੇ ਜੋਰ ਅਨਵਾਈ ਹੈ ਉੱਥੇ ਹੰਕਾਰ ਹੈ। ਗੁਰਦੁਆਰ ਤੈਨੂੰ ਦੇ ਦਿੱਤਾ, ਜੇ ਤੂੰ ਕਹੇ ਮੈਂ ਇਹਦੇ ਜੋਰ ਨਾਲੇ ਜਨਤਾ ਕੇ ਬਸ ਕੁਛ ਨਹੀਂ, ਕੁਛ ਨਹੀਂ। ਗੁਰਬਾਣੀ ਨੂੰ ਸਮਝਣ ਵਾਸਤੇ ਦਿੱਤਾ ਹੈ, ਜੇ ਦੱਸਿਆ ਕਿਰਪਾ ਮੰਗ ਨਾਨਕ ਨਦਰੀ ਪਾਈ ਹੈ ਉੱਪਰ ਆਇਆ ਸੀ ਨਾ ਉੱਪਰਲੀ ਪੌੜੀ ਨਾਲ ਰਿਲੇਟਡ ਹੈ ਸਾਰੀ ਗੱਲ। ਉੱਪਰਲੀ ਪੌੜੀ ਯਾਰ ਇੱਕੋ ਹੀ ਨੇ, ਨਾਨਕ ਨਦਰੀ ਆਇਆ ਇੱਥੇ ਐਂਡ ਕੀਤਾ ਨਾ, ਨਦਰੀ ਪਾਈ ਹੈ ਕੂੜੀ ਕੂੜਾ। ਇਹ ਕੂੜੇ ਜਿਹੜੇ ਨੇ ਇਹ ਛੇਕੀਆਂ ਮਾਰਦੇ ਨੇ ਐਵੇਂ ਹੀ ਖਾਮ ਖਾ, ਫਲਾਣੇ ਨੇ ਕਰਤਾ, ਡਿਮਕੇ ਨੇ ਕਰਤਾ, ਉਹ ਸਾਡੇ ਗੁਰੂ ਨੇ ਉਹ ਕਰਤਾ, ਫਲਾਣੇ ਸੰਤ ਨੇ, ਇਹ ਸਭ ਇਹਨਾਂ ਦੀਆਂ ਕਪੌੜੇ ਨੇ, ਇਹੀ ਸਾਖੀਆਂ ਲਿਖੀਆਂ ਹੋਈਆਂ ਨੇ। ਬਾਅਦ ਦੇ ਵਿੱਚ ਬੜੇ ਬੜੇ ਕਪੌੜੇ ਮਾਰ ਦਿੰਦੇ ਹੁੰਦੇ ਨੇ ਜਿਹੜੇ ਉਹਨਾਂ ਦੇ ਸਿਰ 'ਤੇ ਰੋਟੀ ਖਾਂਦੇ ਨੇ, ਕੂੜੀ ਕੂੜੇ ਜਿਹੜੇ ਨੇ ਨਾ ਇਹ ਐਵੇਂ ਛੇਕੀਆਂ ਹੀ ਮਾਰਦੇ ਨੇ, ਗੱਲਾਂ ਹੀ ਕਰਦੇ ਨੇ, ਇਹਨਾਂ ਗੱਲਾਂ 'ਚ ਕੋਈ ਸੱਚਾਈ ਨਹੀਂ ਹੁੰਦੀ। ਇਸ ਕਰਕੇ ਇਹ ਬਾਣੀ ਇਕੱਲੀ ਸੱਚੀ ਬਾਣੀ ਹੈ, ਬਾਕੀ ਸਾਰੇ ਗ੍ਰੰਥ ਸੱਚੇ ਹੈ ਹੀ ਨਹੀਂ। ਜੋ ਕੁਛ ਗੁਰਬਾਣੀ 'ਚ ਲਿਖਿਆ ਸੱਚੀ ਬਾਣੀ, ਅਤੇ ਜੇ ਇਹ ਸੱਚੀ ਹੈ ਬਾਕੀ ਕੀ ਨੇ ਫਿਰ, ਬਾਕੀ ਝੂਠੀ ਹੈ, ਕੱਚੀ ਕੱਚੀਆਂ ਗੱਲਾਂ ਨੇ ਸਭ, ਝੂਠੀਆਂ ਗੱਲਾਂ ਨੇ ਸਭ। ਇਹ ਤਾਂ ਦਲੀਲ ਹੈ ਹਰ ਗੱਲ 'ਤੇ, ਪੈਰ ਪੈਰ 'ਤੇ ਦਲੀਲ ਹੈ, ਉਹਨਾਂ ਕੋਲ ਦਲੀਲ ਕੋਈ ਨਹੀਂ। ਸਰਵ ਸ਼ਕਤੀਮਾਨ ਵੀ ਕਹਿੰਦੇ ਨੇ ਬਸ ਵਿੱਚ ਵੀ ਉਸ ਨੂੰ ਕਰਨਾ, ਸਰਵ ਸ਼ਕਤੀਮਾਨ ਵੀ ਹੋਈ ਆ ਬਸ ਵਿੱਚ ਵੀ ਉਸ ਨੂੰ ਕਰਨਾ, ਫਿਰ ਸਰਵ ਸ਼ਕਤੀਮਾਨ ਤਾਂ ਤੂੰ ਹੋਇਆ। ਉਹ ਕਹਿੰਦਾ ਰਹਿ ਗਿਆ ਉਹਦੇ ਤਾਂ ਰਿਛਮੋਂ ਨੱਥ ਪਾ ਲੈਣੀ ਹੈ ਤੁਸੀਂ, ਜਾਂ ਬਾਂਦਰਮੋਂ ਗਲ 'ਚ ਰੱਸੀ ਪਾ ਲੈਣੀ ਹੈ, ਉਹਨੂੰ ਤਾਂ ਨਚਾਉਣਾ ਤੁਸੀਂ, ਅਤੇ ਉਹ ਨਾਥ ਨਾ ਰਿਹਾ ਨਾਥ ਆ ਫਿਰ ਤੁਸੀਂ ਬਣ ਗਏ। ਔਰ ਭਗਤੀ ਫਿਰ ਵੀ ਕਰੀ ਜਾਂਦੇ ਨੇ, ਫਿਰ ਭਗਤੀ ਕਿਹਦੀ ਕਰਦੇ, ਮਾਲਾ ਫਿਰ ਨਹੀਂ ਛੱਡੀ, ਰੱਬ ਬਸ ਵਿੱਚ ਵੀ ਆ ਫਿਰ ਮਾਲਾ ਕਿਹਦੀ ਫੇਰਦੇ ਹੋ, ਮਾਲਾ ਵੀ ਨਹੀਂ ਛੱਡੀ, ਸਮਾਧੀ ਵੀ ਨਹੀਂ ਛੱਡੀ, ਕਿੱਡਾ ਫਰੋਡ ਹੈ, ਕਿੱਡੇ ਝੂਠੇ ਨੇ, ਫਿਰ ਤੁਹਾਨੂੰ ਮਾਲਾ ਦੀ ਕੀ ਲੋੜ ਹੈ, ਰੱਬ ਦਾ ਤੁਸੀਂ ਬਚ ਕਰ ਲਿਆ, ਫਿਰ ਕਿਹਦੇ ਖਾਤਰ ਹੋਰ ਰੱਬ ਤੋਂ ਉੱਪਰ ਵੀ ਆ ਕੁਛ ਜਿਹਨੂੰ ਬਚ ਕਰਨਾ। ਕੋਈ ਜਵਾਬ ਨਹੀਂ, ਝੂਠੇ ਜੋ ਹੈ। ਪਰ ਇਹ ਗੱਲ ਪੁੱਛੇ ਕੌਣ, ਕਹੇ ਕੌਣ, ਲੋਕ ਤਾਂ ਡਰਦੇ ਨੇ ਉਹਨਾਂ 'ਤੇ ਵੀ ਤਾਂ ਸ਼ਰਾਪ ਨਾ ਦੇ ਦੇਣ, ਸੰਤਾਂ ਨੂੰ ਕੁਛ ਕਹੀਦਾ ਨਹੀਂ, ਨਿੰਦਿਆ ਨਹੀਂ ਕਰੀਦੀ, ਡਰਾਏ ਹੋਏ ਨੇ ਲੋਕ, ਡਰਾ ਕੇ ਰੱਖਦੇ ਨੇ। ਦੋਵੇਂ ਪਾਸ਼ਾ ਨੇ ਕਿਹਾ ਪਾਇਆ ਕਾਹੂ ਕੋ ਦੇਤਨਾ, ਅਸੀਂ ਨਹੀਂ ਡਰਾਉਂਦੇ ਕਿਸੇ ਨੂੰ, ਅਸੀਂ ਤਾਂ ਡਰ ਚੱਕਦੇ ਹਾਂ, ਜਿਹੜਾ ਡਰ ਪਾਇਆ ਝੂਠੇ ਨੇ ਡਰ ਚੱਕਦੇ ਹਾਂ। ਪਾਇਆ ਕਾਹੂ ਕੋ ਦੇਤ ਨਹਿ ਪੈਵਾਨ, ਤਾਂ ਨਾ ਸਾਨੂੰ ਇਹਨਾਂ ਦੇਵੀ ਦੇਵਤਾ ਦਾ ਡਰ ਹੈ, ਜਿਹੜੇ ਡਰ ਪਾਉਂਦੇ ਨੇ ਡਰ ਸਾਨੂੰ ਕੋਈ ਨਹੀਂ। ਜੋਨ ਸੁਣਤੀ ਗਿਆਨ ਵਿਚਾਰ, ਸੁਰਤੀ ਨੂੰ ਬੰਨ ਲੈਣਾ ਟਿਕਾ ਲੈਣਾ ਸਾਡੇ ਵੱਸ ਦੀ ਗੱਲ ਨਹੀਂ। ਸਿੱਧੇ ਸਮਾਧੀ 'ਚ ਸੁਰਤੀ ਟਿਕਾਉਂਦੇ ਨੇ ਨਾ, ਟਿਕਦੀ ਨਹੀਂ ਫਿਰ, ਟਿਕਦੀ ਕਿਉਂ ਨਹੀਂ, ਟਿਕਦੀ ਕਿਉਂ ਨਹੀਂ, ਬੁੱਧੀ 'ਚ ਨਹੀਂ ਹੈ ਬਲ ਸੁਰਤੀ ਨੂੰ ਟਿਕਾ ਲਵੇ। ਬੁੱਧੀ 'ਚ ਬਲ ਕਦੋਂ ਮਿਲੂਗਾ, ਗੁਰਬਾਣੀ ਸਮਝੇ ਤੇ ਮੰਨੇ ਤੇ ਮਨ ਭਾਉ ਕੀਤੇ ਤੇ ਫਿਰ ਟਿਕ ਸਕਦੀ ਹੈ, ਵਰਨਾ ਨਹੀਂ ਟਿਕ ਸਕਦੀ। ਸੁਰਤੀ ਨਾ ਸੁਰਤੀ ਨਾ ਗਿਆਨ ਵਿਚਾਰ, ਜੇ ਕੋਈ ਕਹੇ ਮੈਨੂੰ ਸਮਝ ਆ ਜਾਊਗੀ ਬਾਣੀ, ਆਪਣੇ ਲੈਵਲ 'ਤੇ ਬਿਲਕੁਲ ਗਲਤ। ਜਿੰਨਾ ਚਿਰ ਹੱਥ ਖੜ੍ਹੇ ਨਹੀਂ ਕਰਦਾ ਸਮਝ 'ਚ ਆਉਂਦੀ ਹੋਣੀ। ਇਸ ਕਰਕੇ ਕਿਰਪਾ ਦੀ ਗੱਲ ਵਾਰ ਵਾਰ ਹੈ, ਕਿਰਪਾ ਦੀ ਗੱਲ ਵਾਰ ਵਾਰ ਹੈ ਗੁਰਬਾਣੀ। ਨਦਰੀ ਕਰਮ ਪਵੇ ਨਿਸ਼ਾਨ, ਕਰਮ ਬਖਸ਼ਿਸ਼ ਹੈ, ਪਹਿਲਾਂ ਉਹਨੂੰ ਮਿਹਰ ਹੋਵੇ, ਬਾਕੀ ਨਿਮਰਤਾ ਇਹਦੇ 'ਚ ਉਹ ਮੰਨ ਲਵੇ ਤੇਰੀ ਨਿਮਰਤਾ ਨੂੰ, ਦਰਗਾਹ 'ਚ ਪ੍ਰਵਾਨ ਹੋ ਜਾਵੇ ਨਿਮਰਤਾ, ਫਿਰ ਉਹ ਬਖਸ਼ਿਸ਼ ਕਰੇ।
ਜੇ ਨਿਮਰਤਾ ਮਨ ਵੀ ਜਿੰਨਾ ਚ ਲਵੇ ਜਿੰਨਾ ਚਿਰ ਦੇਵੇ ਨਾ ਕੁਛ ਮਿਲੇ ਹੀ ਨਾ ਜਿੰਨਾ ਚਿਰ ਇਸ ਕਰਕੇ ਐਕਸਟਰਾ ਤਾਕਤ ਦਿੰਦਾ ਬੁੱਧ ਨੂੰ ਥੋੜ੍ਹੀ ਜਿਹੀ ਤਾਂ ਸਮਝ ਆਉਂਦੀ ਹੈ ਥੋੜ੍ਹੀ ਥੋੜ੍ਹੀ ਤਾਕਤ ਇਹਦੀ ਵਧੀ ਜਾਂਦੀ ਹੈ ਥੋੜ੍ਹੀ ਥੋੜ੍ਹੀ ਤਾਕਤ ਉਹ ਆਪਣੀ ਆਪਣੀ ਉਨੀ ਕੁ ਕਲਾ ਨਾਲ ਵਰਤਾਉਂਦਾ ਕਲਾ ਨਾਲ ਵਰਤਾਉਂਦਾ ਤਾਂ ਸਮਝ ਆਉਂਦੀ ਕੁਛ ਇਹਦੀ ਕਲਾ ਕੁਛ ਉਹਦੀ ਕਲਾ ਜੋਰ ਨਾ ਜੁਗਤੀ ਛੁੱਟੇ ਸੰਸਾਰ ਜੋਰ ਨਾ ਜੁਗਤੀ ਸੰਸਾਰ ਦੇ ਵਿੱਚੋਂ ਭਗਤੀ ਕੋਈ ਜਿੰਨੀਆਂ ਵੀ ਭਗਤੀਆਂ ਨੇ ਜੋਰ ਕੋਈ ਐਸਾ ਨਹੀਂ ਜਿਹਦੇ ਨਾਲ ਛੁੱਟੇ ਇਹ ਜੋਰ ਦੀ ਗੱਲ ਕੌਣ ਕਰਦੇ ਨੇ ਵਿਸ਼ਨੂੰ ਭਗਤ ਕਰਦੇ ਨੇ ਕਿ ਉੱਥੇ ਰਾਜ ਹੈ ਰਾਜ ਵਿੱਚ ਜੋਰ ਹੈ ਜੋਗੀਆਂ 'ਚ ਜੁਗਤੀ ਦੋਵੇਂ ਮਤਾਂ ਖੰਡਨ ਕਰਦੀ ਹੈ ਨਾ ਜੋਰ ਨਾਲ ਨਾ ਜੁਗਤੀ ਨਾਲ ਦੋਹਾਂ 'ਚ ਸੰਸਾਰ ਦੀ ਕੋਈ ਜੁਗਤੀ ਕੀ ਹੈ ਜੁਗਤੀ ਆਪਣੀ ਬੁੱਧੀ ਦੀ ਕਲਾ ਹੈ ਆਪਣੀ ਕਲਾ ਆਪਣਾ ਹੁਨਰ ਆਪਣੀ ਚਤੁਰਾਈ ਦੋਹਾਂ ਚੀਜ਼ਾਂ ਨੂੰ ਨਹੀਂ ਛੁੱਟ ਸਕਦਾ ਸਾਇੰਸਦਾਨ ਜੋ ਮਰਜ਼ੀ ਬਣਾ ਲੈਣ ਮਾਇਆ ਪਾਰ ਕਰਕੇ ਦਿਖਾ ਦੇਣ ਮਾਇਆ ਤੋਂ ਪਾਰ ਜਾ ਕੇ ਦਿਖਾ ਦੇਣ ਇਹਨਾਂ ਦਾ ਟਾਰਗੇਟ ਹੀ ਮਾਇਆ ਤੋਂ ਪਾਰ ਜਾਣ ਦਾ ਮਾਇਆ ਤੋਂ ਪਾਰ ਜਾਣਾ ਜੋਰ ਔਰ ਜੁਗਤੀ ਦੋਹਾਂ ਦੇ ਬਾਹਰ ਹੈ ਜੁਗਤੀ ਜੋਗੀਆਂ ਦੀ ਹੈ ਜਿਹੜੇ ਨਾਮ ਜਪਣ ਦੀ ਜੁਗਤੀ ਕਹਿੰਦੇ ਨੇ ਬਤਾ ਦੇਣਗੇ ਸੰਤ ਉਹ ਵੀ ਰਗੜੇ ਗਏ ਇੱਥੇ ਸਭ ਰਗੜੇ ਹੋਏ ਨੇ ਸਭ ਚੋਰ ਹਰਾਮ ਖੋਰ ਨੇ ਚੋਰ ਹਰਾਮ ਖੋਰ ਕਿਉਂ ਨੇ ਗੁਰਬਾਣੀ ਤੋਂ ਉਲਟ ਗੱਲ ਕਹਿੰਦੇ ਨੇ ਕਿਸੇ ਹੋਰ ਮਤ ਦੀਆਂ ਗੱਲਾਂ ਚੋਰੀ ਕਰਕੇ ਗੁਰਮਤ ਦੇ ਵਿੱਚ ਫਿੱਟ ਕਰਦੇ ਨੇ ਲਿਆ ਕੇ ਕਾਹਦੇ ਵਾਸਤੇ ਰੋਟੀ ਵਾਸਤੇ ਹਰਾਮ ਖੋਰੀ ਵਾਸਤੇ ਕਰਕੇ ਨਹੀਂ ਨਾ ਖਾਂਦੇ ਜਿਹੜਾ ਆਦਮੀ ਆਪਣੇ ਦਸਾਂ ਨੌਂ ਦੀ ਕਮਾਈ ਕਰਕੇ ਨਹੀਂ ਖਾਂਦਾ ਉਹਨੂੰ ਹਰਾਮ ਖੋਰ ਕਹਿੰਦੇ ਨੇ ਦੂਏ ਦੀ ਜੇਬ 'ਤੇ ਨਿਗਾਹ ਰੱਖੇ ਹਰਾਮ ਖੋਰ ਹੈ ਉਹ ਨਾ ਕਿਰਤਕਾਰ ਕਰਕੇ ਖਾਣਾ ਹਰਾਮ ਖੋਰੀ ਹੈ ਜੁਗਤੀ ਔਰ ਜ਼ੋਰ ਦੋਹਾਂ ਚੀਜ਼ਾਂ ਦੇ ਵਿੱਚ ਦੋਵੇਂ ਚੀਜ਼ਾਂ ਸੰਸਾਰ ਤੋਂ ਛੁਟਕਾਰਾ ਨਹੀਂ ਕਰਾ ਸਕਦੀ ਦੋਵੇਂ ਮਤ ਸੀ ਇੱਕ ਵਿਸ਼ਨੂੰ ਨੂੰ ਮੰਨਣ ਵਾਲੇ ਨੇ ਵੈਸ਼ਨੋ ਮਤ ਵਾਲੇ ਨੇ ਇੱਕ ਸ਼ਿਵ ਸ਼ੈਵ ਭਗਤ ਨੇ ਦੋਹੀ ਮਤਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਬੁੱਧ ਮਤ ਹੈ ਇਹ ਦੋਹਾਂ ਦਾ ਮਜਮੂ ਹੈ ਗਿਆਨ ਵੀ ਪੜ੍ਹਦੇ ਆ ਪੜ੍ਹਿਆ ਬੁੱਧ ਨੇ ਜਟਾਂ ਵੀ ਰੱਖੀਆਂ ਨੇ ਇੱਕੋ ਬਣਾਉਣਾ ਚਾਹੁੰਦਾ ਸੀ ਦੋਵੇਂ ਧਰਮਾਂ ਨੂੰ ਬਣਿਆ ਹੀ ਨਹੀਂ ਰਿਹਾ ਕੋਈ ਵੀ ਨਹੀਂ ਦੋਹਾਂ 'ਤੇ ਵਿਸ਼ਵਾਸ ਕਰਦਾ ਸੀ ਸ਼ਾਇਦ ਗ੍ਰੰਥ ਪੜ੍ਹੇ ਉਹਨਾਂ 'ਚੋਂ ਕੁਛ ਨਹੀਂ ਮਿਲਿਆ ਮਿਲਣਾ ਉਹ ਜੋ ਕੀ ਸੀ ਕਲੀਅਰ ਨਹੀਂ ਹੋਇਆ ਭਗਵਾਨ ਕੀ ਹੈ ਪਰਮੇਸ਼ਰ ਕੀ ਹੈ ਕਲੀਅਰ ਹੁੰਦਾ ਹੀ ਨਹੀਂ ਸਿਮਰਤ ਸ਼ਾਸਤਰ ਨੂੰ ਤਾਂ ਕਲੀਅਰ ਹੁੰਦਾ ਨਹੀਂ ਉਹ ਤਾਂ ਉਲਝਦਾ ਉੱਥੇ ਤਾਂ ਸਮਾਧੀ 'ਚੋਂ ਨਹੀਂ ਕੁਛ ਮਿਲਿਆ ਗ੍ਰੰਥਾਂ 'ਚੋਂ ਨਹੀਂ ਕੁਛ ਮਿਲਿਆ ਜੇ ਕਿਸੇ ਨੇ ਪੁੱਛਿਆ ਭਗਵਾਨ ਚੁੱਪ ਕਰ ਗਿਆ ਚੁੱਪੇ ਕਰਦਾ ਵਿਚਾਰਾ ਹੋਰ ਕੀ ਕਰਦਾ ਸੀਮਤ ਕਿੱਥੇ ਤੱਕ ਰਹਿ ਗਿਆ ਸੰਸਾਰੀ ਸੁੱਖ ਤੱਕ ਸੰਸਾਰੀ ਸੁੱਖ ਤੱਕ ਦਾ ਗਿਆਨ ਦਿੱਤਾ ਲੋਕਾਂ ਨੂੰ ਉਹਨੇ ਸੰਸਾਰੀ ਸੁੱਖ ਕਿਵੇਂ ਘਰ ਰਹਿ ਕੇ ਸੋਹੀ ਉਪਦੇਸ਼ ਹੈ ਉਹਦਾ ਹੋਰ ਕੀ ਪਰਲੋਕ ਦੀ ਗੱਲ ਨਹੀਂ ਕਰਦਾ ਪਰਲੋਕ ਦੀ ਗੱਲ ਨਹੀਂ ਬੁੱਧ ਮਤ 'ਚ ਹੈ ਬਿਲਕੁਲ ਵੀ ਨਹੀਂ ਇਸ ਕਰਕੇ ਬੁੱਧ ਨੂੰ ਕਹਿੰਦੇ ਨੇ ਆਤਮਾ ਔਰ ਪਰਮਾਤਮਾ ਨੂੰ ਮੰਨਦਾ ਹੀ ਹੈ ਮੰਨਦਾ ਤਾਂ ਸੀ ਖੋਜਦਾ ਵੀ ਸੀ ਮਿਲਿਆ ਨਹੀਂ ਇਹ ਨਹੀਂ ਕਿਹਾ ਮੈਨੂੰ ਮਿਲਿਆ ਨਹੀਂ ਕਿਹਾ ਮੈਂ ਇਹ ਖੋਜਣ ਗਿਆ ਸੀ ਕਿਹਾ ਨਹੀਂ ਉਹਨੇ ਰਜਨੀਸ਼ ਉਹਦੀ ਉਹ ਗੱਲ ਕਰ ਰਿਹਾ ਮਹਾਰਾਮੀ ਹੈ ਰਜਨੀਸ਼ ਸਾਰਿਆਂ ਨੂੰ ਰਿਜੈਕਟ ਕਰਦਾ ਰਜਨੀਸ਼ ਨੂੰ ਰਜਨੀਸ਼ ਦੀ ਦਲੀਲ ਲੈਂਦੇ ਨੇ ਜਿਹੜੇ ਮਹਾਰਾਮੀ ਨੇ ਜਿਹਨਾਂ ਰਜਨੀਸ਼ ਨਾਲ ਟੋਲਾ ਸੀ ਕਿਹਾ ਜਾ ਸੀ ਉਹ ਭਗਤ ਸੀ ਕੋਈ ਜਿਹੜੇ ਉਹਦੇ ਚੇਲੇ ਤੋਂ ਉਹਨਾਂ 'ਚ ਭਗਤ ਕੌਣ ਸੀ ਧਾਰਮਿਕ ਆਦਮੀ ਨਹੀਂ ਸੀ ਕੋਈ ਉਹ ਸਾਰੇ ਨਸ਼ੇ ਕਰਨ ਵਾਲੇ ਸੀ ਗੁੰਡਾਗਰਦੀ ਵਾਲੇ ਸੀ ਕੁਰਪਟ ਸੀ ਸਾਰੇ ਗੈਰ ਸਮਾਜਿਕ ਸੀ ਸਾਰੇ ਆਪ ਵੀ ਗੈਰ ਸਮਾਜਿਕ ਸੀ ਉਹ ਇਹਦੇ ਕਰਕੇ ਹਰ ਜਗ੍ਹਾ 'ਤੇ ਉਹਨੂੰ ਕੱਢ ਦਿੰਦੇ ਸੀ ਭਜਾਓ ਇਹਨੂੰ ਇੱਥੋਂ
ਜਿਸ ਹੱਥ ਜ਼ੋਰ ਕਰ ਵੇਖੇ ਸੋਏ। ਜਿਹਦੇ ਕੋਲ ਭਾਈ ਕੋਈ ਸ਼ਕਤੀ ਹੋਵੇ ਦੇਖ ਲਵੇ ਵਰਤ ਕੇ, ਜੇ ਨਹੀਂ ਵਿਸ਼ਵਾਸ ਇਸ ਗੱਲ ਤੇ। ਔਰ ਪਹਿਲਾਂ ਸਾਰਿਆਂ ਨੇ ਵਰਤ ਕੇ ਦੇਖੀ ਹੋਈ ਵੀ ਹੈ, ਜਿਹਦੇ ਕੋਲ ਸ਼ਕਤੀ ਹੁੰਦੀ ਹੈ ਵਰਤ ਕੇ ਦੇਖਦਾ, ਉਹ ਪਹਿਲਾਂ ਦੇਖੀਆਂ ਹੋਈਆਂ ਨੇ। ਜੇ ਹੁਣ ਉਹ ਹੁਣ ਕਿਸੇ ਹੋ ਗਿਆ ਹੁਣ ਵਰਤ ਲਵੇ। ਪਹਿਲਾਂ ਜਿਹਨਾਂ ਕੋਲ ਸ਼ਕਤੀਆਂ ਸੀ ਉਹਨਾਂ ਨੇ ਵਰਤੀਆਂ ਨੇ, ਕੀ ਵਰਤੀਆਂ ਨੇ, ਉਹ ਉੱਤਮ ਬਣ ਗਏ, ਦੂਏ ਨੀਚ ਬਣਾ ਤੇ ਕਮਜ਼ੋਰ ਬਣਾ ਤੇ ਨਾ ਨੀਚ, ਕਮਜ਼ੋਰਾਂ ਨੂੰ ਨੀਚ ਬਣਾ ਦਿੱਤਾ, ਜਿਹੜੇ ਸ਼ਕਤੀ ਵਾਲੇ ਨੇ ਉੱਤਮ ਬਣ ਗਏ, ਆ ਉੱਚੀਆਂ ਜਾਤਾਂ ਵਾਲੇ ਬਣ ਗਏ। ਨਾਨਕ ਉੱਤਮ ਨੀਚ ਨਾ ਕੋਈ, ਉੱਤਮ ਨੀਚ ਕੋਈ ਨਹੀਂ, ਜਿਹਦੇ ਕੋਲ ਸੰਸਾਰੀ ਸ਼ਕਤੀ ਆ ਜਾਂਦੀ ਹੈ ਆਪਣੇ ਆਪ ਨੂੰ ਉੱਤਮ ਮੰਨ ਲੈਂਦਾ, ਦੂਜਿਆਂ ਨੂੰ ਨੀਚ ਕਹਿਣ ਦਾ ਕਮਜ਼ੋਰ ਨੂੰ, ਇਹ ਉੱਤਮ ਨੀਚ ਨਹੀਂ ਹੈ। ਗੁਰਬਾਣੀ ਦਰਗਾਹ 'ਚ ਉੱਤਮ ਨੀਚ ਨਹੀਂ ਹੈ, ਹੋਰ ਇੱਥੇ ਉੱਤਮ ਨੀਚ ਕੋਈ ਨਹੀਂ। ਜ਼ੋਰਾਵਰ ਜਿਹੜਾ ਹੈਗਾ ਆਪਣੇ ਆਪ ਨੂੰ ਊਚ ਕਹਿੰਦਾ ਸੰਸਾਰੀ ਸ਼ਕਤੀ ਵਾਲਾ, ਉਹ ਸੰਸਾਰੀ ਸ਼ਕਤੀ ਦਾ ਜਿਹੜਾ ਬੈਲੈਂਸ ਵਿਗੜਿਆ ਹੋਇਆ ਉਹੀ ਕਰ ਰਹੇ ਨੇ ਰਿਜ਼ਰਵੇਸ਼ਨ ਨਾਲ, ਠੀਕ ਹੋਰ ਕੀ ਕਰ ਰਹੇ ਨੇ, ਸੰਸਾਰੀ ਬੈਲੈਂਸ ਵਿਗੜੇ ਹੋਏ ਨੂੰ ਠੀਕ ਕਰ ਰਹੇ ਨੇ, ਪਰ ਇਹ ਵੀ ਠੀਕ ਨਹੀਂ ਹੋ ਰਿਹਾ। ਹੁਣ ਉਹ ਸ਼ਕਤੀਸ਼ਾਲੀ ਉਹ ਲਈ ਜਾਂਦੇ ਨੇ, ਗਰੀਬਾਂ ਨੂੰ ਉਹ ਵੀ ਨਹੀਂ ਪੁੱਛਦੇ। ਇਹਨਾਂ ਵਿੱਚੋਂ ਜਿਹੜੇ ਸ਼ਕਤੀਸ਼ਾਲੀ ਹੋ ਗਏ ਉਹ ਕਹਿੰਦੇ ਅਸੀਂ ਵੀ ਖਾ ਲਈਏ, ਦੂਏ ਗਰੀਬਾਂ ਨੂੰ ਅਸੀਂ ਵੀ ਨਾ ਪੁੱਛੀਏ, ਆਪਣਿਆਂ ਨੂੰ ਉਹ ਵੀ ਨਹੀਂ ਪੁੱਛਦੇ। ਜਿਹਦੇ ਕੋਲ ਸ਼ਕਤੀ ਆ ਜਾਂਦੀ ਹੈ ਦਿਮਾਗ ਉਹਦਾ ਖਰਾਬ ਹੋ ਜਾਂਦਾ। ਜਿੰਨੇ ਹਰੀਜਨਾਂ ਦੇ ਆਗੂ ਨੇ ਉਹ ਕਹਿੰਦੇ ਨੇ ਸਾਡੇ ਮੁੰਡੇ ਅਸੀਂ ਉਹ ਰਹੀਏ ਦੂਏ ਥੱਲੇ ਰਹਿਣ, ਉਹ ਕਿਹੜਾ ਉਹਨਾਂ ਨੂੰ ਪੁੱਛਦੇ ਨੇ। ਆਦਮੀ ਸਾਰੇ ਇੱਕੋ ਨੇ, ਸੋਚ ਇੱਕੋ ਹੀ ਹੋ ਰਹਿਣੀ, ਖੁਦਗਰਜੀ ਸਭ 'ਚ ਸਭ 'ਚ ਰਹਿਣੀ ਹੈ। ਉਹਨਾਂ 'ਚ ਵੀ ਖੁਦਗਰਜੀ ਹੋਈ ਹੋਈ ਹੈ ਜੀ, ਦੋਵਾਂ 'ਚ ਉਹ ਸਿਰਫ ਵਰਤਦੇ ਨੇ ਵੋਟਾਂ ਵਾਸਤੇ, ਉਹਨਾਂ ਨੂੰ ਥੋੜ੍ਹੀ ਬਹੁਤੀ ਉਹਨਾਂ ਦੀ ਰਿਆਇਤ ਵੀ ਕਰਦੇ ਨੇ ਨਾਲ ਜੋੜਨ ਵਾਸਤੇ। ਹਕੀਕਤ ਇੱਕੋ ਜਿਹੀ ਹੋਈ ਹੈ ਦੋਵਾਂ, ਕੋਈ ਫਰਕ ਨਹੀਂ। ਨਾਨਕ ਉੱਤਮ ਨੀਚ ਨਾ ਉੱਤਮ ਹੈ ਕੋਈ ਨਾ ਨੀਚ ਹੈ, ਉੱਤਮ ਨੀਚ ਕਾਹਦੇ ਨਾਲ। ਇਸ ਤਰੀਕੇ ਨਾਲ ਸੰਸਾਰੀ ਆਦਮੀ 'ਚ ਕੋਈ ਉੱਤਮ ਨੀਚ ਨਹੀਂ ਹੈ। ਉੱਤਮ ਨੀਚ ਕਾਹਦੇ ਨਾਲ, ਉੱਤਮ ਨੀਚ ਦਾ ਨਾਮ ਨਾਲ ਹੈ। ਨਾਨਕ ਨਾਵਾ ਆਵਾਜ਼ ਸੁਣਾ, ਚਾਹੇ ਊਚ ਹੈ ਕਿੰਨਾ ਮਰਜ਼ੀ ਊਚ ਹੈ, ਜੇ ਨਾਮ ਨਹੀਂ ਉਹ ਵੀ ਨੀਚ ਹੈ। ਨਾਨਕ ਨਾਵਾ ਆਵਾਜ਼ ਸੁਣਾ, ਖਸਮ ਸਾਰੇ ਤੇ ਜਿੰਨੀਆਂ ਵੱਤਾਂ ਨੇ ਖਸਮ ਨੂੰ ਨਹੀਂ ਜਾਣਦੀਆਂ, ਵਿਸਰਿਆ ਹੋਇਆ ਹੈ ਸੱਚ, ਵਿਸਰਿਆ ਹੋਇਆ ਸੱਚ ਸਭਨਾ ਕਾ ਖਸਮ ਹੈ। ਜਿੰਨੀਆਂ ਵੱਤਾਂ ਨੇ ਸੱਚ ਵਿਸਾਰਿਆ ਹੋਇਆ ਸਭ ਕਮਜਾਤਾਂ ਨੇ। ਜਿਵੇਂ ਔਰਤ ਨੂੰ ਅਸੀਂ ਕਮਜਾਤ ਕਹਿੰਦੇ ਹਾਂ ਨਾ, ਉਹ ਔਰਤ ਕਮਜਾਤ ਹੈ ਜਿਹੜਾ ਆਪਣੇ ਪਤੀ ਨੂੰ ਵਿਸਾਰੀ ਫਿਰਦੀ ਹੈ, ਹੋਰ ਬੰਦਿਆਂ 'ਤੇ ਅੱਖ ਰੱਖਦੀ ਹੈ, ਨਿਗਾਹ ਰੱਖਦੀ ਹੈ, ਕਮਜ਼ਾਤ ਹੈ। ਜਿਵੇਂ ਅਸੀਂ ਕਮਜ਼ਾਤ ਲਫ਼ਜ਼ ਵਰਤਿਆ ਹੈ ਉਵੇਂ ਇਹਨਾਂ ਭਗਤੀਆਂ ਦੇ ਖਿਲਾਫ਼ ਵਰਤਿਆ ਹੈ। ਔਰਤ ਜਿੱਥੇ ਆਈ ਹੈ ਭਗਤੀਆਂ ਦੀ ਪ੍ਰਤੀਕ ਆਈ ਹੈ, ਤ੍ਰਿਆ ਚਰਿੱਤਰ ਦਾ ਮਤਲਬ ਹੈ ਬਾਕੀ ਮੱਤਾਂ ਨੇ, ਉਹ ਸੰਤ ਸਮੂਹ ਅਨੇਕ ਮਤੀ ਕੇ, ਅਨੇਕ ਮੱਤਾਂ 'ਚੋਂ ਚਾਰ ਚਾਰ ਮੱਤਾਂ ਦੇ ਚਰਿੱਤਰ ਲਿਖੇ ਨੇ, ਮੱਤਾਂ ਨੇ ਇਹ ਥਾਂ ਤੋਂ ਇੱਥੇ ਵੀ ਡੇਰੇ ਅੱਡ ਅੱਡ ਖੁੱਲ੍ਹੇ ਬੈਠੇ ਨੇ, ਬਥੇਰੀਆਂ ਔਰਤਾਂ ਨੇ ਗਲੀ ਗਲੀ 'ਚ ਪੁੱਛਿਆ ਦਿੰਦਾ, ਕੋਈ ਕੁਛ ਕਰਦਾ ਕੋਈ ਕੁਛ ਕਰਦਾ, ਉਹਨਾਂ ਦੇ ਭੇਦ ਖੋਲ੍ਹੇ ਨੇ। ਗੱਲ ਕੀ ਹੁੰਦੀ, ਰਾਤੀ ਰੁੱਤੀ ਤਿੱਤੀ ਵਾਰ, ਪਵਨ ਪਾਣੀ ਅਗਨੀ ਪਾਤ, ਗੱਲ ਸ਼ੁਰੂ ਹੋਈ ਸੀ ਪਿੱਛੋਂ ਪਿਛਲੀ ਪੌੜੀ ਤੋਂ, ਦੋਵੇਂ ਪੌੜੀਆਂ ਡਿਸਕਸ ਕਰਨ ਨੂੰ ਮੈਂ ਕਿਹਾ ਸੀ। ਹੁਣ ਜੇ ਦੋਵਾਂ ਨੂੰ ਮੁੜ ਪੜਾ ਕੇ ਪੜਾਂਗੇ ਫਿਰ ਸਮਝ ਆਓ। ਪਹਿਲੀ ਪੌੜੀ ਇਹਦਾ ਪਾਰਟ ਹੈ, ਪਹਿਲਾਂ ਕੁਛ ਉਹ ਗੱਲ ਕਰੀ ਸੀ, ਰਾਤੀ ਰੁੱਤੀ ਥਿੱਤੀ ਵਾਰ, ਆਸਣ ਲੋਏ ਲੋਏ ਭੰਡਾਰ, ਆਸਣ ਲੋਏ ਲੋਏ ਭੰਡਾਰ, ਜੋ ਕੁਛ ਪਾਇਆ ਸੋਏ ਕਾਮਾ। ਸ੍ਰਿਸ਼ਟੀ ਦੀ ਰਚਨਾ ਦੀ ਗੱਲ, ਜਿੰਨੇ ਜਗ੍ਹਾ ਸ੍ਰਿਸ਼ਟੀ ਦੇ ਵਿੱਚ ਜੀਵ ਬੈਠੇ ਨੇ ਉਹਨੇ ਜਿੰਨੀਆਂ ਜੂਨੀਆਂ ਬਣਾਈਆਂ ਨੇ, ਹਰੇਕ ਜਗ੍ਹਾ ਆਪ ਹੈ, ਹਰੇਕ ਦੇ ਨਾਲ ਕਿਉਂ ਹੈ ਆਪ ਰਹਿਬਰ ਹੈ। ਉਹ ਪੌੜੀ ਉਹਨੇ ਚੜ੍ਹਾਉਣੀ ਹੈ ਗਿਆਨ ਦੇਣ, ਗੁਰੂ ਹੈ ਨਾ, ਗੁਰ ਮੇਰਾ ਸੰਗ ਸਦਾ ਹੈ, ਉਹ ਗੁਰਦੇਵ ਨਾਲ ਬੈਠੇ, ਸ਼ਬਦ ਉਹਦੇ ਨਾਲ ਹੈ ਹਰ ਜਗ੍ਹਾ, ਉਹ ਗੁਰਦੇਵ ਨੂੰ ਰਹਿਬਰ
ਗੁਰਦੇਵ ਨੂੰ ਸ਼ਬਦ ਦਾ ਦੱਸ ਰਿਹਾ, ਗੁਰਦੇਵ ਇਹਨੂੰ ਦੱਸ ਰਿਹਾ। ਸ਼ਬਦ ਤੋਂ ਸੇਧ ਲੈ ਕੇ ਗੁਰਦੇਵ ਇਹਨੂੰ ਸੇਧ ਦੇ ਰਿਹਾ। ਮੀਡੀਅਮ ਹੈ ਵਿਚਾਲੇ, ਮਾਧਿਅਮ ਗੁਰਦੇਵ, ਮਾਧਿਅਮ ਜਿੱਥੇ ਵੀ ਜੀ ਬੈਠਾ ਉੱਥੇ ਉਹ ਨਾਲ ਹੈ ਹਰ ਵਕਤ, ਚਾਹੇ ਜੂਨ ਕੋਈ ਹੈ, ਜੂਨ ਦਾ ਨਹੀਂ ਕੋਈ ਮਤਲਬ ਇਹਦਾ। ਜੋ ਕੁਛ ਪਾਇਆ ਕਰ ਕਰ ਵੇਖਿਆ ਸਿਰਜਣਹਾਰ, ਜੋ ਕੁਛ ਪਾਇਆ ਸੋ ਇੱਕ ਵਾਰ, ਇਹਨਾਂ ਦੀ ਜਿਹੜੀ ਖੁਰਾਕ ਹੈ ਇੱਕੋ ਵਾਰ ਪਾਤੀ, ਪਾਤੀ ਗਿਆਨ ਵੀ ਉਹਦੇ ਵਿੱਚ ਇੱਕੋ ਵਾਰ ਪਾਤਾ ਸਾਰਾ, ਜਿਹੜਾ ਸ਼ਬਦ ਹੈ ਸਾਰਾ ਹੀ ਗਿਆਨ ਹੈ, ਸਭ ਵਾਸਤੇ ਗਿਆਨ ਉਹਦੇ 'ਚ। ਇੰਨੀਆਂ ਗੈਸਾਂ ਨੇ ਇੱਕੋ ਹੀ ਵਾਰ ਪਾਤੀਆਂ, ਜਿਹੜੀ ਆਦਮੀ ਦੀ ਖੁਰਾਕ ਹੈ ਹਵਾ ਦੇ ਵਿੱਚ ਹੋਰ ਹੈ, ਜਿਹੜੀ ਸੱਪ ਦੀ ਖੁਰਾਕ ਹੈ ਹੋਰ ਹੈ, ਦਰਖਤ ਦੀ ਖੁਰਾਕ ਹੋਰ ਹੈ, ਆਦਮੀ ਦੀ ਹੋਰ ਹੈ, ਇੱਕੋ ਵਾਰ ਪਾਤਾ ਨਾ, ਇੱਕੋ ਵਾਰ ਪਾਤੀ ਨਾ ਇਕੱਠੀ। ਉਹ ਜਿੰਨੇ ਜੀਵ ਬਣਾਏ ਨੇ ਉਹਨਾਂ ਦੀ ਖੁਰਾਕ ਵੀ ਜਦੇ ਪਾਤੀ, ਸਾਹ ਲੈਣ 'ਚ ਵੀ ਤਾਂ ਖੁਰਾਕ ਅੱਡ ਅੱਡ ਹੈ, ਹਵਾ 'ਚ ਪਾਤੀ ਪਹਿਲਾਂ, ਇਸ ਕਰਕੇ ਕੇਤਿਆਂ ਪਾਉਣ ਉਹਨਾਂ ਦਾ ਜੀਵਨ ਇਸ ਪਾਉਣ ਨਾਲ ਨਹੀਂ ਹੈ, ਆਦਮੀ ਵਾਲੀ ਨਾਲ। ਅਸੀਂ ਜਿਹਨੂੰ ਪ੍ਰਾਣ ਵਾਯੂ ਕਹਿੰਦੇ ਹਾਂ ਉਹ ਦਰਖਤ ਦੀ ਪ੍ਰਾਣ ਵਾਯੂ ਨਹੀਂ ਹੈ, ਦਰਖਤ ਕਾਰਬਨ ਡਾਈਆਕਸਾਈਡ ਖਾਂਦਾ, ਆਕਸੀਜਨ ਛੱਡਦਾ, ਅਸੀਂ ਆਕਸੀਜਨ ਖਾ ਕੇ ਕਾਰਬਨ ਡਾਈਆਕਸਾਈਡ, ਦੋਨਾਂ ਦੀ ਪ੍ਰਾਣ ਵਾਯੂ ਅੱਡ ਅੱਡ ਹੋ ਗਈ। ਜਿਹੜੇ ਪ੍ਰਾਣ ਵਾਯੂ ਆਦਮੀ ਤੱਕ ਸੀਮਤ ਨੇ ਉਹਨਾਂ ਦਾ ਗਿਆਨ ਵੀ ਸੀਮਤ ਹੈ, ਹੋ ਗਿਆ ਨਾ ਸੀਮਤ। ਇਸ ਕਰਕੇ ਵਾਯੂ ਨੂੰ ਪ੍ਰਾਣ ਵਾਯੂ ਨਹੀਂ ਮੰਨਦਾ ਗੁਰੂ ਨਾਨਕ, ਛੋਟੀ ਬੁੱਧੀ ਵਾਲਿਆਂ ਦੀ ਗੱਲ ਹੈ, ਵਿਆਪਕ ਬੁੱਧੀ ਨਹੀਂ ਹੈ। ਸੱਪ ਦੀ ਖੁਰਾਕ ਆਦਮੀ ਨਾਲ ਉਲਟ ਹੈ, ਜੇ ਸੱਪ ਪਰ ਆਦਮੀ ਨੂੰ ਇਕੱਠੇ ਬੰਦ ਕਰਦੀ ਹੈ, ਜ਼ਿਆਦਾ ਸੱਪ ਪਰ ਇੱਕ ਆਦਮੀ ਹੋਵੇ ਜਾਂ ਦੋ ਹੋਣ, ਦੋਵੇਂ ਨਹੀਂ ਮਰਦੇ ਉਸੇ ਹਵਾ ਨਾਲ, ਉਹਦੀ ਖੁਰਾਕ ਉਹਨੇ ਠੀਕ ਕਰ ਦੇਣੀ, ਉਹਦੀ ਉਹਨੇ ਕਰ ਦੇਣੀ, ਉਹਨੇ ਜਿਹੜੀ ਗੈਸ ਛੱਡਣੀ ਆਦਮੀ ਨੂੰ ਚਾਹੀਦੀ ਹੈ। ਹਾਲਾਂਕਿ ਸੱਪ ਦੇ ਲੜੇ 'ਤੇ ਆਦਮੀ ਮਰ ਜਾਂਦਾ, ਪਰ ਖੁਰਾਕ ਜਿਹੜੀ ਹਵਾ ਛੱਡਦਾ ਆਦਮੀ ਦਾ ਜੀਵਨ ਹੈ। ਜੋ ਕੁਛ ਪਾਇਆ ਸੋ ਇੱਕ ਹਵਾ, ਇਸ ਕਰਕੇ ਸਾਰੇ ਜੀਵ ਜ਼ਰੂਰੀ ਨੇ, ਇੱਥੇ ਕਿਉਂ ਜ਼ਰੂਰੀ ਨੇ ਹੁਣ ਸਾਨੂੰ ਇੰਨੀ ਹੁਣ ਪਤਾ ਲੱਗਦਾ ਥੋੜ੍ਹਾ ਥੋੜ੍ਹਾ, ਇੱਕ ਦੂਜੇ ਦੀ ਖੁਰਾਕ ਨੂੰ ਸਹੀ ਕਰਨ ਵਾਸਤੇ ਵੀ ਪੈਦਾ ਕੀਤੇ ਨੇ। ਜੇ ਦਰਖਤ ਨਾ ਹੁੰਦੇ ਤਾਂ ਆਕਸੀਜਨ ਮੁੱਕ ਜਾਂਦੀ, ਜੇ ਆਦਮੀ ਨਾ ਹੁੰਦੇ ਤਾਂ ਦਰਖਤ ਵੀ ਨਹੀਂ ਹੋ ਸਕਦੇ, ਕਾਰਬਨ ਡਾਈਆਕਸਾਈਡ ਇਹਨਾਂ ਤੋਂ ਮਿਲਦੀ ਹੈ। ਹਾਂਜੀ, ਕਰ ਕਰ ਵੇਖਿਆ ਸਿਰਜਣਹਾਰ, ਕਰ ਕਰ ਵੇਖੇ ਸਿਰਜਣਹਾਰ, ਜਿੰਨੇ ਪੈਦਾ ਕੀਤੇ ਨੇ ਸਾਰਿਆਂ ਦਾ ਧਿਆਨ ਹੈ, ਸਾਰਿਆਂ ਨੂੰ ਖੁਰਾਕ ਦੇਣੀ ਹੈ, ਉਹਨਾਂ ਦਾ ਬੈਲੈਂਸ ਵੀ ਰੱਖਣਾ। ਜੇ ਇੱਧਰੋਂ ਬੈਲੈਂਸ ਆਦਮੀ ਵਿਗਾੜਦਾ, ਕੋਈ ਹੋਰ ਬੈਲੈਂਸ ਪੈਦਾ ਕਰ ਦਿੰਦਾ ਕਿਸੇ ਤਰੀਕੇ ਨਾਲ, ਉਹਨੇ ਤਾਂ ਜਿਉਂਦੇ ਰੱਖਣਾ ਸਭ ਨੂੰ, ਸਭ ਨੂੰ ਜਿਉਂਦੇ ਰੱਖਣਾ, ਉਹ ਹੋਰ ਕੋਈ ਇੰਤਜ਼ਾਮ ਕਰ ਦਿੰਦਾ। ਸਾਨੂੰ ਲੱਗਦਾ ਨਵੀਂ ਬਿਮਾਰੀ ਆ ਗਈ, ਸਮਝ ਨਹੀਂ ਨਾ, ਸੰਤੁਲਨ ਜਾਂ ਅਸੀਂ ਵਿਗਾੜਦੇ ਹਾਂ ਤਾਂ ਉਹਨੂੰ ਸੰਤੁਲਨ ਪੈਦਾ ਕਰਨ ਖਾਤਰ ਕੁਛ ਕਰਨਾ ਪੈਂਦਾ, ਸਾਨੂੰ ਉਹਦੀ ਸਮਝ ਨਹੀਂ। ਨਾਲ ਸੱਚੇ ਕੀ ਸੱਚੀ ਕਾਰ, ਇਸ ਕਰਕੇ ਉਹ ਸੱਚੇ ਦੀ ਸੱਚੀ ਕਾਰ। ਇਹ ਤਾਂ ਹੋ ਗਿਆ ਰਚਨਾ ਬਾਰੇ, ਉਹਦੀ ਸ਼ਕਤੀ ਪਾਵਰ ਦੱਸੀ ਆ ਵੀ ਉਹ ਕੌਣ ਹੈ ਜਿਹਦੀ ਭਗਤੀ ਕਰਨੀ ਹੈ। ਭਗਤੀ ਕਰਨ ਵਾਲੇ ਉਹਨੂੰ ਬਚ ਕਰਨ ਨੂੰ ਫਿਰਦੇ ਨੇ, ਜ਼ੋਰ ਨਾਲ ਉਹ ਤੋਂ ਪਾਵਰਾਂ ਖੋਲ ਨੂੰ ਫਿਰਦੇ ਨੇ, ਜ਼ੋਰ ਨਾਲ ਉਹਨੂੰ ਬਸਤ ਕਰਨ ਨੂੰ ਫਿਰਦੇ ਨੇ, ਜ਼ੋਰ ਨਾਲ ਉਹਨੂੰ ਸਮਝਣ ਨੂੰ ਫਿਰਦੇ ਨੇ, ਸਾਰੀਆਂ ਫਿਰਦੇ ਨੇ। ਉਹ ਜਿਹਦੀ ਉਹ ਉੱਪਰ ਡੈਫੀਨੇਸ਼ਨ ਹੈ ਪੌੜੀ ਦਿੱਤੀ ਹੈ, ਉਹਦੇ ਨਾਲ ਜ਼ੋਰ ਚੱਲ ਜੂ, ਸਖਤੇ ਨਾਲ ਸਰੀਕਤ ਕੈਸੇ, ਜਿਹਨੂੰ ਸ਼ਕਤਾਂ ਮੰਨਦੇ ਉਹਦੇ ਨਾਲ ਸਰੀਕਤ ਕਰਨੀ ਬੇਵਕੂਫੀ, ਨਿਉਕੇ ਵਕਤ ਲੰਘਾਈਏ, ਉਹਦੇ ਅੱਗੇ ਤਾਂ ਨੀਵਾਂ ਹੋ ਕੇ ਵਕਤ ਟਪਾਈ ਦਾ ਹੁੰਦਾ। ਇਹ ਸਿਆਣਿਆਂ ਦੀ ਗੱਲ ਹੈ ਚਾਹੇ ਗੁਰਬਾਣੀ ਨਹੀਂ, ਹੈ ਤਾਂ ਸਿਆਣੀ ਗੱਲ,
ਸਖਤੇ ਨਾਲ ਸ਼੍ਰੀਕਤ ਨਹੀਂ ਚੱਲਦੀ। ਇੱਕ ਤੂੰ ਜੀਵੋ ਲੱਖ ਹੋ ਹੈ ਸ਼੍ਰੀਕਤ, ਜਿਹੜਾ ਸ਼੍ਰੀਕਤ ਕਰਦਾ ਦੇਖੋ ਉਹ ਸਖਤ ਹੈ ਸ਼ਕਤੀਸ਼ਾਲੀ ਹੈ, ਜਿਹੜਾ ਸ਼੍ਰੀਕਤ ਕਰਦਾ ਉਹਦਾ ਨਾ ਉਹ ਸਾਕਤ ਹੈ ਸ਼ਕਤੀਸ਼ਾਲੀ ਨਹੀਂ ਹੈ, ਮੰਨਦਾ ਹੈ ਆਪਣੇ ਆਪ ਨੂੰ ਸ਼ਕਤੀਸ਼ਾਲੀ, ਉਹਦਾ ਨਾ ਸਖਤਾ ਨਹੀਂ ਸਾਕਤ ਕੰਨਾਂ ਲੱਗ ਗਿਆ ਵਿੱਚ ਸਾਕਤ ਹੈ ਸ਼ਰੀਕ ਖੁਦਾ ਹੈ, ਸਾਕਤ ਦਾ ਮਤਲਬ ਸ਼ਰੀਕ ਖੁਦਾ, ਸਖਤ ਸੰਗ ਨਾ ਕੀਜੀਏ ਦੂਰ ਹੋ ਜਾਈਏ ਭਾਗ, ਕਹਿੰਦੇ ਜੇ ਕਾਲੇ ਬਰਤਨ ਨੂੰ ਛੂ ਲਈਏ ਕਾਲੇ ਬਰਤਨ ਨੂੰ ਤਾਂ ਦਾਗ ਤਾਂ ਲੱਗਣਾ ਹੀ ਹੈ, ਇਸ ਕਰਕੇ ਕਾਲੇ ਬਰਤਨ ਤੋਂ ਦੂਰ ਰਹੀਏ ਸਾਕਤ ਤੋਂ ਦੂਰ, ਸਾਕਤ ਕਾਲੀ ਕੰਬਲੀ, ਕਬੀਰ ਕਹਿੰਦੇ ਧੋਏ ਹੋਏ ਨਾ ਸਿਰ ਜਿੰਨਾ ਮਰਜ਼ੀ ਧੋ ਲਓ ਉਹ ਨਹੀਂ ਚਿੱਟਾ ਹੁੰਦਾ, ਹੁੰਦਾ ਸਾਕਤ ਨਾਲ ਨਹੀਂ ਮਗਜ਼ਮਾਰੀ ਦਾ ਹੁੰਦਾ, ਉਹਨੂੰ ਪੜਾਉਣ ਦੀ ਗੁਰਬਾਣੀ ਕੋਸ਼ਿਸ਼ ਨਹੀਂ ਕਰੀ, ਸਖਤ ਵੀ ਉਹਨੇ ਬਣਾਏ ਹੋਏ ਨੇ ਰੱਖੇ ਨੇ ਉਹਨਾਂ ਦੀ ਵੀ ਲੋੜ ਹੈ, ਟੀਮਾਂ ਦੋਏ ਹੁੰਦੀਆਂ ਨੇ, ਦੋ ਟੀਮਾਂ ਬਿਨਾਂ ਗੇਮ ਨਹੀਂ ਚੱਲਦੀ, ਸੰਸਾਰ ਦੀ ਖੇਡ ਕਿਵੇਂ ਚੱਲੂ ਜੇ ਦੂਈ ਟੀਮ ਇਹ ਨਾ ਹੋਵੇ। ਇੱਕ ਤੂੰ ਜੀਵੋ ਲੱਖ ਹੋਵੇ ਲੱਖ ਹੋਵੇ ਲੱਖ ਵੀ ਗਾਂ ਗਿਆ, ਇੱਕ ਦੋ ਜੀਵੋ ਲੱਖ ਹੋਵੇ, ਹੁਣ ਭਗਤੀ ਚੱਲ ਪਈ ਕਰਦੇ ਕੀ ਨੇ ਜੀਵ ਨਾਲ ਉਚਾਰਨ ਕਰਦੇ ਨੇ, ਆਹ ਸੀ ਦੂਈ ਪੌੜੀ, ਉੱਪਰ ਵੀ ਚਲੋ ਦੇਖ ਲਈ ਆਪਾਂ ਠੀਕ ਹੈ, ਲੱਖ ਜੀਵਾਂ ਹੋ ਜਾਣ ਤੇਰੀ ਤਾਂ ਜੀਵ ਇੱਕ ਹੈ, 20 ਲੱਖ ਵੀ ਹੋ ਜਾਵੇ ਉਹ ਜਗਦੀਸ਼ ਦੇ ਨਾਂ ਉਹਨੂੰ ਲੱਖ ਲੱਖ ਵਾਰ ਚਾਹੇ ਕਹੀ ਜਾ, ਲੱਖ ਲੱਖ ਗੇੜਾ ਆਖੀ ਇੱਕ ਨਾਮ ਜਗਦੀਸ਼, ਇੱਕ ਨਾਮ ਜਗ ਇੱਕੋ ਹੀ ਨਾਂ ਜਪੀ ਜਾ ਚਾਹੇ ਤੂੰ ਨਾ ਲੱਖ ਜਾਓ, ਤੇਰਾ ਇਕੱਠਾ ਦਾ 20 ਲੱਖ ਵਾਰ ਹੋ ਗਿਆ ਇੱਕ ਵਾਰ ਦਾ ਹੀ, ਇਹ ਤਰ੍ਹਾਂ ਹੈ ਪੱਥ ਪਬੜੀਆਂ ਚੜ੍ਹੀਆ ਹੋਇਆ ਕੀਸ, ਸੁਣ ਗੱਲਾਂ ਆਕਾਸ਼ ਕੀ ਕੀਟਾ ਹੀ ਰੀਸ, ਇਹ ਕੀੜੇ ਨੇ ਨਾ ਜਿਹੜੇ ਕੀੜੇ, ਕੀੜਾ ਕੌਣ ਹੁੰਦਾ ਜਿਹੜਾ ਸਰੀਰ ਨਾਲ ਜੁੜਿਆ ਹੋਇਆ ਕੀੜਾ, ਇਹ ਕੀੜਿਆਂ ਨੇ ਤਾਂ ਮੰਨ ਲਈ ਇਹ ਗੱਲ, ਕੀੜਿਆਂ ਨੇ ਗੱਲ, ਜਿਹੜੇ ਕੀੜੇ ਨੇ ਨਾ ਮਾਇਆ ਨਾਲ ਜੁੜੇ ਨੇ ਮਾਇਆਧਾਰੀ, ਇਹਨਾਂ ਨੇ ਰੀਸ ਬਣਜ ਕੀਤਾ ਆਕਾਸ਼ ਕੀ, ਜਿਹੜੇ ਆਕਾਸ਼ ਨਾਲ ਜੁੜੇ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ, ਆਕਾਸ਼ ਨੇ ਤਾਂ ਹੰਸ ਜੁੜੇ ਹੋਏ ਨੇ, ਜੋ ਨਿਰਾਕਾਰੀ ਲੋਕ ਨੇ ਉਹ ਆਕਾਸ਼ ਬਾਣੀ ਆਕਾਸ਼ ਨਾਲ ਜੁੜੇ ਹੁੰਦੇ ਨੇ, ਜਿਹੜੇ ਕੀੜੇ ਨੇ ਜ਼ਮੀਨ ਨਾਲ ਜੁੜੇ ਹੁੰਦੇ ਨੇ, ਇਹ ਮਿੱਟੀ ਨਾਲ ਸਰੀਰ ਨਾਲ ਜੁੜੇ ਹੁੰਦੇ, ਸੁਣ ਗੱਲਾਂ ਆਕਾਸ਼ ਕੀ ਗੁਰਬਾਣੀ ਨੂੰ ਪੜ੍ਹ ਲਿਆ ਕੀੜਿਆਂ ਨੇ ਰੀਸ ਕਰ ਲਈ, ਉਸ ਨਾਮ ਨੂੰ ਉਹ ਨਾਮ ਦੂਆ ਸਮਝ ਲਿਆ, ਜਿਹੜਾ ਉਹਨਾਂ ਨੇ ਨਾਮ ਜਪਣ ਨੂੰ ਕਿਹਾ ਸੀ ਇਹਨੂੰ ਨਾਮ ਜਪਣਾ ਬਣਾ ਲਿਆ, ਰੀਸ ਕਰਕੇ ਇਹ ਮਾਲਾ ਫੇਰਨ ਲੱਗੇ ਨਾਮ ਜਪਣ ਲੱਗੇ, ਕੀਟਾਂ ਹੀ ਰੀਸ, ਉਹਨਾਂ ਦਾ ਨਾਮ ਨਹੀਂ ਸਮਝੇ ਨਾਮ ਕੀ ਹੁੰਦਾ, ਨਾਮ ਦਾ ਅਰਥ ਨਾਂ ਰੱਖ ਕੇ ਉਹਨੂੰ ਰੈਪੀਟੇਸ਼ਨ ਕਰਨ ਲੱਗੇ ਉਹਨੂੰ ਜਪਣਾ ਬਣਾ ਲਿਆ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਹੀ ਰੀਸ, ਉਹ ਆਕਾਸ਼ਬਾਣੀ ਤੋਂ ਗੁਰਬਾਣੀ ਬਣੀ ਹੈ, ਇਹ ਗੱਲਾਂ ਨੇ ਆਕਾਸ਼ ਕੀਆਂ ਗੱਲਾਂ ਨੇ ਇਹ ਗੁਰਬਾਣੀ, ਜਿਹੜੀ ਬਾਣੀ ਹੈ ਆਕਾਸ਼ ਬਾਣੀ ਉਹਦੀਆਂ ਹੀ ਗੱਲਾਂ, ਉਹਦਾ ਹੀ ਵਿਆਖਿਆ ਹੈ, ਉਹਦੇ ਬਾਰੇ ਹੀ ਗੱਲਾਂ ਨੇ ਇਹ, ਉਹਦੇ ਬਾਰੇ ਹੀ ਤੁਹਾਨੂੰ ਕੋਈ ਸਮਝਾਇਆ ਹੋਇਆ, ਸਾਨੂੰ ਗਿਆਨ ਹੈ ਉਹਦਾ, ਇਹ ਗਿਆਨ ਨੂੰ ਸੁਣ ਕੇ ਆਪਣੀ ਮਤ ਨਾਲ ਬਣਾ ਲਿਆ ਨਾ, ਕੀਟਾਂ ਦੀ ਰੀਸ, ਕੀਟਾਂ ਨੇ ਵੀ ਰੀਸ ਕਰ ਲਈ, ਨਾਨਕ ਨਜ਼ਰੀ ਪਾਈ ਹੈ ਕੁੜੀ ਗੁੜੇ ਠੀਕ, ਨਾਨਕ ਕਹਿੰਦਾ ਉਹਦਾ ਨਜ਼ਰੀ ਮਿਲਣਾ ਸੀ, ਤੁਸੀਂ ਜ਼ੋਰ ਨਾਲ ਗਾਹਾਂ ਕਰਦੇ ਹੋ, ਗਾਹਾਂ ਜ਼ੋਰ ਦੀ ਗੱਲ ਤਾਂ ਕੀਤੀ ਹੈ ਨਦਰੀ ਛੱਡ ਕੇ, ਇਹ ਗੱਲ ਨਹੀਂ ਸਮਝੀ ਵੀ ਨਦਰੀ ਪਾਈ ਹੈ, ਇਹ ਵੀ ਤਾਂ ਗੁਰਬਾਣੀ ਨੇ ਕਹੀ ਸੀ ਨਦਰੀ ਪਾਈ, ਇਹ ਕਿਉਂ ਨਹੀਂ ਸੁਣੀ, ਨਾਨਕ ਨਦਰੀ ਪਾਈ ਹੈ ਕੁੜੀ ਕੂੜੇ ਠੀਸ, ਇਹ ਗੱਲ ਕਿਉਂ ਨਹੀਂ ਸੁਣੀ, ਜੇ ਨਦਰੀ ਪਾਈ ਹੈ ਤਾਂ ਐਸਾ ਨਾਮ ਜਪਦੇ ਜੀ ਨਾ ਕਿਰਪਾ ਹੁੰਦੀ ਤੁਹਾਡੇ 'ਤੇ, ਉਹ ਵਿਧੀ ਅਪਣਾਉਂਦੇ ਕਿਰਪਾ ਕਿਵੇਂ ਹੋਵੇ, ਸਵਾਲ ਹੈ ਕਿਰਪਾ ਕਿਵੇਂ ਹੋਵੇ, ਕਿਰਪਾ ਹੋਵੇ ਭਾਣੇ 'ਚ ਰਹੋ ਉਹਦੇ 'ਚ, ਉਹਨੂੰ ਪ੍ਰੇਮ ਦੀਆਂ ਡੋਰੀਆਂ ਪਾ ਕੇ ਵਸ ਕਰਨ ਦਾ ਖਿਆਲ ਛੱਡ ਦਿਉ, ਆਪਣੇ ਮਨ ਨੂੰ ਵਸ ਕਰੋ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਵੇ, ਆਪਣਾ ਮਨ ਜਿੱਤਣ ਦੀ ਬਜਾਏ, ਆਪਣੇ ਮਨ ਨੂੰ ਕਾਬੂ ਕਰਨ ਦੀ ਬਜਾਏ ਪਰਮੇਸ਼ਰ ਨੂੰ ਕਾਬੂ ਕਰਨ ਦੀ ਗੱਲ ਕਰਦੇ ਨੇ ਮਨਮੁੱਖ ਨੇ, ਜਿਵੇਂ ਮੈਂ ਚਾਹੁੰਦਾ ਉਵੇਂ ਪਰਮੇਸ਼ਰ ਕਰੇ ਮੇਰੇ ਕਾਬੂ 'ਚ ਹੋ ਕੇ, ਇਹ ਤਾਂ ਅਹੰਕਾਰ ਹੈ ਸਿੱਧਾ,
ਇਹ ਤਿੰਨ ਪੌੜੀਆਂ ਦੇ ਵਿੱਚ ਦੋ ਪੌੜੀਆਂ ਇਸ ਤਰੀਕੇ ਨਾਲ ਨੇ। ਹਾਂਜੀ ਅਗਲੀ ਪੌੜੀ ਜਾਂਦੀ।